मैं जदों मतलब इन्हों पहली बार परमेश्वर द्वारा देखा सी मेरे माइंड च आया सी, मैं क्या भी वह कुड़ी किन्नी लक्की होगी भी जिहड़ी इन्हां नाल विआह कराऊगी, पर मैनू नहीं पता सी वह लक्की कुड़ी मैं ही होऊंगी। मैं भी हुण जदों पिंड जाती हाँ तो मैनू भी कई बार कह देंदी आंटियां कहिंदियां कि भी कह देंदियां तू इदां दे नाल क्यों विआह कराया, तो भी तू होर देख लैंदी। मैं क्या सी भी नहीं कोई गल नहीं भी मैं खुश हाँ मैनू वधिया आ, तो इदां मम्मी नूं पुछदे आ हुण तक भी पुछदे आ भी तुसीं की कीता कुड़ी दा विआह। मेरे फादर साहब कहिंदे भी तू मेरे लिए मर गया मैं तेरे लिए मर गया, तीन दिन विआह च रहिंदे आ। मैं 6 महीने तो प्रैगनेंट हाँ, ये मैंने कह देंदे कदे कदे भी किरण भी मैं अपना बच्चा भी चक के नहीं तुर सकता, तो मतलब अखा भरे आते हैं। मैं मतलब इन्हों मैं कहूँगी भी तुम इदा ना सोचा करो, है ना। कमेंट करते भी पैसे अगर सब कुछ फिक्का होंगे भी इस करके तेरी कमी नज़र नहीं आई, मतलब जरूरी नहीं होंगे भी यही चीज़ा होना, है ना। भी मतलब पैसा तो बथेरा होंगे बथेरा, मतलब कि जोड़े चंगे भले वह भी अगले नशा करते हैं बखिया च लत्त मारते उस पैसे भी की चटना, है ना। तो मतलब मेरे मन च इदा का कदे भी नहीं आया भी ये हैंडीकैप ने, मैं मतलब बहुत लाइक करती हूँ इन्होंने। हाँ जी मैनू वधिया लगती है चीज़ भी इन्होंने मेरे गुण देखे, है ना, मेरी कमी नहीं देखी हैगी, तो मैं हमेशा ही इन्हों का शुक्रिया करता इस वास्ते तो भी इन्होंने एड्डा वड्डा डिसीजन लिया, क्योंकि इन्होंने मुंडिया की कोई घाट है नहीं सी, है ना। एक्चुअली मैम साड़ी मुलाकात हुई सी फेसबुक पर, हाँ जी उतो फिर गलबात हुई साड़ी, जिदा मैं भी भाई साहब न सुनता है रणजीत सिंह ढंडरी वाले, तो ये भी उन्होंने सुनते हैं। फिर मैं इन्हों मतलब के कहा भी मैं मैरिज करवानी है, तो ये कहें भी चलो घरदे गल करके ही है भी जो तो सहमत हो फिर ही है ना। जो आए उन्होंने गल करी भी पापा इदा करके मैं विआह करवाना है मुंडे नाल, मतलब मैं उन्होंने दस्या, तो पापा नहीं मान रहे थे कहते भी मैं इदा के मुंडे नाल नहीं करना तेरा विआह। रिश्तेदार भी सारे मतलब पिछे हट गए थे, पहला मैं कहते कहते तू विआह करवाना उत्थे करवा ला बेशक चली जा, मतलब इन्हों भी कहन लग गए थे कहते भी तू आके लै जा इनू, तो बट जदों मतलब कि मम्मी तो वीरे ने मेरा मतलब आनंद कार्ज करे तो उदों फिर सारे पिछे हट गए थे, मम्मी नाल बोलनों हट गए थे सारे मासी मासी हुनी, तो मतलब बहुत फर्क पै गया सीगा। पहला नहीं भी सी घर देना एग्री, तो फिर मैरिज हुई साड़ी, हुण बहुत खुश चल वधिया चल रहा सब। मतलब ना उन्हें हाँ जी ब्याह चाहते सके, बट वह भी ऐसा भी मेहनत तरले करके भी लैके आने रिश्तेदार, है ना। बट मैं गया नहीं, मैं क्या भी जो उन्होंने खड़न का टाइम से उन्होंने मैं धक्का देता, ना तो भी फिर कोई नहीं हूँ जिदा औखा सौखा होया मैं आपका कर लाँगा, तो हूँ भी मतलब बिल्कुल नहीं बोल चाल हैगा गा, तो उदा भी नहीं पुछते जो कि मम्मा जां डैडी खड़े हो गए जी लंघते कद आते जाते कि देख के दूजे पास मूँह कर लेंगे। 9 महीने का सगा उदो मैं फीवर हो गया ज़्यादा काफ़ी, तो मतलब डॉक्टर की अनगैली कारण उन्हें फीवर उतारन की कोई टैबलेट नहीं दी, डायरैक्ट इंजैक्शन लाता वो मैनों मतलब कि बस के आंदा अद्धे पौने घंटे मेरी पूरी बॉडी डैमेज हो गई सी, मतलब धौन भी इदा लटकन लग पैंदी सी जिधर छड्ड दिंदे सी, हाँ जी जी भी मूँह चो बाहर लमकन लग पैंदी सी, तो उस तो बाद फिर ऑपरेशन होए मेरी लैफ्ट लैग दे, इहदे कारण मैं हुण आपदे आप नूं लैके मतलब चल सकदा कोई औखियाई नहीं लगती हैगी, तो पहलां तो बहुत सीगा टफ, मतलब जिथे पै पा देना उत्थे पै रहना, अखा भी झपकन हट गया सीगा जी, मतलब कल्ले साह ही चलते सी, हाँ जी पूरी बॉडी टोटली डैमेज हो चुकी सीगी। उदा जिदा स्कूल का मान लो भी जाता टूर वगैरह जाना, तो उन्हें कहना भी तू उत्थे की करेगा, शरारती जिदा कह दे भी अगला इदा पिंच करता, है ना, भी तू इदा तुरदा या खोते वांगू तुरदा ए जाओ, है ना, मतलब वो चीज़ा पिंच भी कर दियां सी, पर मेरे टीचर सीगे जेड़े मतलब उन्हां दा बहुत साथ रहा मेरे नाल हमेशा ही, तो स्कूल टाइम इदा सी भी अपना बैग उपर पा के आप ही इदा जिदा लद्या हुंदा गा भार, है ना, इदा हथ थले ला के रुड़िया करना, तो मतलब उदो जिदा कई वारी फंक्शन पार्टीसपेट नाल दे स्टूडेंट्स ने करना, है ना, तो मैनू टीचर ने कह देना भी तू रहन दे इत्थों होना नहीं, है ना, भी वो चीज़ एक बड़ी फील हुंदी सी, जद मैनू कॉन्फिडेंस हुंदा भी मैं कर सकदा, मतलब मौका नहीं सी मिलदा हैगा, ना कई बार इदा हुंदा भी सड़क तो लंघ रहे हैं, तो कई बार कई बीबियां आंटियां, है ना, भी सड़क पर जांदियां इदा मुड़ के ना पिछे, तो मैं पिछे मुड़ के नहीं देखता, मैं इन्हूं कहूँगा पिछे मुड़ के नहीं देखना, तो शीशे च देखिए, है ना, मैं शीशे से मैं जो मतलब अगे ही होंगे मैं इन कह दे पहला ही कह दिना किरणदीप नूं भी ये देखी मुड़ के पक्का देखणगे।
ਜਦੋਂ ਐਂ ਪਿੱਛੇ ਮੁੜ ਕੇ ਦੇਖਿਆ ਉਦੋਂ ਮੈਨੂੰ ਬੜਾ ਮਾਣ ਵੀ ਮਹਿਸੂਸ ਹੁੰਦਾ ਹੈ ਨਾ ਵੀ ਮਤਲਬ ਦੇਖ ਰਹੇ ਇੱਦਾਂ ਅਤੇ ਮਤਲਬ ਬਹੁਤ ਵਧੀਆ ਲੱਗਦਾ ਗਾ। ਹਾਂਜੀ ਮਤਲਬ ਮੈਨੂੰ ਮੇਰੇ ਤਾਈ ਜੀ ਨੇ ਸਾਂਭਿਆ, ਸਾਡਾ ਚਾਰ ਭੈਣਾਂ ਤੋਂ ਬਾਅਦ ਟਵਿਨ ਬ੍ਰਦਰ ਦਾ ਹੋਇਆ ਸੀ ਬਰਥ, ਅਤੇ ਮੈਂ ਫਸਟ ਡੇ ਤੋਂ ਹੀ ਆਪਦੇ ਤਾਏ ਤਾਇਆ ਜੀ ਨਾਲ ਰਹਿੰਦਾ ਗਾ। ਹਾਂਜੀ ਅਤੇ ਮੇਰਾ ਇਲਾਜ ਵੀ ਸਾਰਾ ਉਹਨਾਂ ਨੇ ਨਾਲ ਜਾ ਕੇ ਕਰਵਾਇਆ, ਮਤਲਬ ਆਪਦੇ ਬੱਚੇ ਉਹਨਾਂ ਦੇ ਘਰ ਹੁੰਦੇ ਸੀ, ਦਸ 15-15 ਦਿਨ ਮੁੜਦੇ ਨਹੀਂ ਸੀਗੇ, ਬਟ ਮੈਨੂੰ ਉਹਨਾਂ ਨੇ ਇੱਦਾਂ ਲੈ ਕੇ ਜਾਣਾ ਮਤਲਬ ਆਪਦੇ ਨਾਲ ਵੱਧ ਕਰਿਆ। ਅਤੇ ਹੁਣ ਵਿਆਹ ਨੂੰ ਵੀ ਇਹੀ ਪ੍ਰੋਬਲਮ ਆਈ ਵੀ ਜਦ ਪਾਪਾ ਮੇਰੇ ਜਿਹੜੇ ਰੀਅਲ ਫਾਦਰ ਸਾਹਿਬ ਨੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਹੁਣ ਇੱਧਰ ਆ ਜਾਓ, ਮੈਂ ਕਿਹਾ ਪਾਪਾ ਵੀ ਉਹਨਾਂ ਨੇ ਮੈਨੂੰ 25 ਸਾਲ ਸਾਂਭਿਆ ਗਾ ਵੀ ਅੱਜ ਉਹਨਾਂ ਨੂੰ ਜ਼ਰੂਰਤ ਹੈ, ਮਤਲਬ ਮੰਮਾ ਦੀ ਦਵਾਈ ਚੱਲਦੀ ਹੈ ਤਾਈ ਜੀ ਜਿਹੜੇ ਮੇਰੇ, ਅਤੇ ਮੈਂ ਕਿਹਾ ਵੀ ਅੱਜ ਉਹਨਾਂ ਜ਼ਰੂਰ, ਉਹਨਾਂ ਦੇ ਬੇਟੇ ਨੇ ਦੋ ਉਹ ਕੰਮ 'ਤੇ ਰਹਿੰਦੇ ਆ ਬਾਹਰ, ਮਤਲਬ ਘਰ ਮੈਂ ਅਤੇ ਮੰਮੀ ਡੈਡੀ ਹੈ ਔਰ ਕਿਰਨ ਨੇ, ਅਤੇ ਮੈਂ ਕਿਹਾ ਵੀ ਉਹਨਾਂ ਨੂੰ ਅੱਜ ਜ਼ਰੂਰਤ ਹੈ, ਮੈਂ ਵੀ ਇੱਦਾਂ ਛੱਡ ਕੇ ਨਹੀਂ ਆ ਸਕਦਾ, ਵੀ ਉੱਦਾਂ ਠੀਕ ਹੈ ਵੀ ਅਸੀਂ ਕੰਮ ਕਰ ਇੱਧਰ ਵੀ ਕਰਿਆ ਕਰਾਂਗੇ ਨਾ, ਉੱਧਰ ਵੀ ਕਰਿਆ ਕਰਾਂਗੇ, ਵੀ ਰਾਤ ਨੂੰ ਕੋਈ ਪ੍ਰੋਬਲਮ ਹੋ ਗਈ ਫਿਰ ਉਹਨਾਂ ਨੂੰ ਕੌਣ ਪੁੱਛਣ ਵਾਲਾ। ਅਤੇ ਪਾਪਾ ਮੇਰੇ ਕਹਿੰਦੇ ਵੀ ਨਹੀਂ ਇੱਕ ਪਾਸਾ ਕਰ ਲਓ ਵੀ ਉਹ ਜਾਂ ਅਸੀਂ, ਅਤੇ ਮੈਂ ਫਿਰ ਕਿਹਾ ਵੀ ਮੈਂ ਕਿਹਾ ਨਹੀਂ ਉਹ ਵੀ ਜੇ ਉਹਨਾਂ ਨੇ 25 ਸਾਲ ਮੇਰੇ 60 ਸਾਲ ਆਏ ਮੈਂ ਅੱਜ ਕਿਵੇਂ ਛੱਡ ਕੇ ਆਇਆ, ਨਾਲੇ ਤਾਂ ਲੋਕ ਗੱਲਾਂ ਕਰਨਗੇ ਵੀ ਵਿਆਹ ਕਰਵਾ ਲਿਆ ਹੁਣ ਹੋ ਗਿਆ ਪਾਸੇ ਆਪਦਾ। ਅਤੇ ਮੈਂ ਜਦ ਇੱਦਾਂ ਉਹਨਾਂ ਨੂੰ ਕਿਹਾ ਵੀ ਨਹੀਂ ਵੀ ਮੈਂ ਕਿਹਾ ਵੀ ਮੈਂ ਤਾਂ ਉਹਨਾਂ ਦੇ ਨਾਲ ਹੀ ਰਹਿਣਾ ਗਾ ਵੀ ਆਪੇ ਇੱਦਾਂ ਕਰ ਸਕਦੇ, ਚਲੋ ਮਿਲ ਕੇ ਤਾਂ ਚੱਲ ਹੀ ਸਕਦੇ ਕਦੇ ਉੱਧਰ ਕਦੇ ਇੱਧਰ, ਅਤੇ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਤੂੰ ਮੇਰੇ ਲਈ ਮਰ ਗਿਆ ਮੈਂ ਤੇਰੇ ਲਈ ਮਰ ਗਿਆ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਮੁਹੱਬਤ ਦੋ ਰੂਹਾਂ ਦਾ ਮੇਲ ਆ, ਅੱਜ ਤੁਹਾਨੂੰ ਇਹ ਦੋ ਐਸੀਆਂ ਹੀ ਰੂਹਾਂ ਦੇ ਨਾਲ ਮਿਲਵਾਉਣ ਜਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਨਿਰਵੈਰ ਸਿੰਘ ਅਤੇ ਕਿਰਨਦੀਪ ਕੌਰ। 2-4 ਮਹੀਨੇ ਪਹਿਲਾਂ ਸੋਸ਼ਲ ਮੀਡੀਆ 'ਤੇ ਤੁਸੀਂ ਇਹਨਾਂ ਦੀ ਵੀਡੀਓ ਜ਼ਰੂਰ ਦੇਖੀ ਹੋਊਗੀ, ਬਹੁਤ ਹੀ ਖੂਬਸੂਰਤ ਜੋੜੀ ਆ। ਕਿੱਦਾਂ ਇੱਕ ਦੂਸਰੇ ਨੂੰ ਮਿਲਦੇ ਆ ਉਹ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਦੱਸ ਦੇਵਾਂ ਕਿ ਨਿਰਵੈਰ ਸਿੰਘ ਜਦੋਂ 9 ਮਹੀਨਿਆਂ ਦੇ ਹੁੰਦੇ ਨੇ ਤਾਂ ਇਹਨਾਂ ਨੂੰ ਪੋਲੀਓ ਹੋ ਜਾਂਦਾ। ਬਹੁਤ ਕੁਝ ਸੁਣਨਾ ਪਿਆ, ਲੋਕਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੁਣਨੀਆਂ ਪਈਆਂ, ਪਰ ਉਹ ਗੱਲਾਂ ਇਹਨਾਂ ਦਾ ਹੌਸਲਾ ਨਹੀਂ ਤੋੜ ਪਾਈਆਂ। ਫਿਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਰਨ ਆਉਂਦੇ ਨੇ, ਕਿੱਦਾਂ ਇੱਕ ਦੂਜੇ ਨੂੰ ਮਿਲਦੇ ਨੇ ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਬਹੁਤ ਬਹੁਤ ਸਵਾਗਤ ਹੈ। ਥੈਂਕ ਯੂ ਮੈਮ। ਮੈਮ ਤੁਹਾਡਾ ਵੀ ਬਹੁਤ ਬਹੁਤ ਥੈਂਕ ਯੂ ਮੈਮ। ਥੈਂਕ ਯੂ। ਸ਼ੁਰੂਆਤ ਕਰਦੇ ਹਾਂ ਤੁਹਾਡੇ ਤੋਂ, ਹੈ ਨਾ, ਕਿੱਦਾਂ ਮਿਲਦੇ ਹੋ ਦੋਨੋਂ, ਇਹ ਦੋ ਰੂਹਾਂ ਕਿੱਦਾਂ ਮਿਲਦੀਆਂ ਨੇ? ਐਕਚੁਲੀ ਮੈਮ ਸਾਡੀ ਮੁਲਾਕਾਤ ਹੋਈ ਸੀਗੀ ਫੇਸਬੁੱਕ 'ਤੇ। ਹਾਂਜੀ, ਉੱਥੋਂ ਫਿਰ ਗੱਲਬਾਤ ਹੋਈ ਸਾਡੀ, ਜਿੱਦਾਂ ਮੈਂ ਵੀ ਭਾਈ ਸਾਹਿਬ ਨੂੰ ਸੁਣਦਾ ਹਾਂ, ਰਣਜੀਤ ਸਿੰਘ ਦੀ ਢੰਡਰੀਆਂ ਵਾਲੇ, ਅਤੇ ਇਹ ਵੀ ਉਹਨਾਂ ਨੂੰ ਸੁਣਦੇ ਨੇ। ਇਹਨਾਂ ਨੂੰ ਤਕਰੀਬਨ 11 ਸਾਲ ਹੋ ਗਏ, ਮੈਂ ਤਾਂ 5-6 ਸਾਲ ਤੋਂ ਜੁੜਿਆ ਉਹਨਾਂ ਨਾਲ, ਅਤੇ ਇਹਨਾਂ ਨੇ ਐਕਚੁਲੀ ਉੱਥੇ ਜਾਣ ਦਾ ਇਹਨਾਂ ਨੂੰ ਸੀਗਾ ਪ੍ਰੋਗਰਾਮ, ਅਤੇ ਇਹਨਾਂ ਨੇ ਮੈਨੂੰ ਮੈਸੇਜ ਕੀਤਾ ਵੀ ਤੁਸੀਂ ਮੈਨੂੰ ਲੈ ਜਾਓਗੇ ਨਾਲ ਆਪਦੇ, ਵੀ ਮੇਰੇ ਨਾਲ ਕੋਈ ਜਾਣ ਵਾਲਾ ਨਹੀਂ ਹੈ। ਅਤੇ ਇੱਥੋਂ ਫਿਰ ਗੱਲਬਾਤ ਹੁੰਦੀ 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 ਚਲੋ ਅੱਗੇ ਅਸੀਂ ਆਓ ਇੱਕ ਦੂਜੇ ਨਾਲ ਖੁੱਲ੍ਹਿਆ, ਸੁਭਾਅ ਇੱਕ ਦੂਜੇ ਦਾ ਪਤਾ ਲੱਗਾ, ਤਾਂ ਮਤਲਬ ਵਧੀਆ ਸਾਡੀ ਜਾਣ ਪਛਾਣ ਹੋਈ ਆਪਸ 'ਚ। ਪਹਿਲਾਂ ਸੋਸ਼ਲ ਮੀਡੀਆ 'ਤੇ ਗੱਲ ਹੁੰਦੀ ਆ, ਫਿਰ ਮਿਲਦੇ ਹੋ? ਹਾਂਜੀ ਹਾਂਜੀ। ਸੋਸ਼ਲ ਮੀਡੀਆ 'ਤੇ ਕੀ ਗੱਲ ਹੁੰਦੀ ਆ? ਸੋਸ਼ਲ ਮੀਡੀਆ 'ਤੇ ਮੇਨ ਤਾਂ ਇਹ ਹੀ ਸੀਗਾ ਵੀ ਜਾਣ ਬਾਰੇ, ਫਿਰ ਹੌਲੀ ਹੌਲੀ ਫੈਮਲੀ ਨਾਲ ਵੀ ਇੱਦਾਂ ਗੱਲਬਾਤ, ਵੀ ਫੈਮਲੀ ਮੈਂ ਇਹਨਾਂ ਨੂੰ ਪੁੱਛਿਆ ਇਹਨਾਂ ਦੀ ਫੈਮਲੀ ਬਾਰੇ, ਇਹਨਾਂ ਨੂੰ ਮੇਰੇ ਬਾਰੇ, ਅਤੇ ਇੱਦਾਂ ਸਾਰਾ ਇੱਕ ਦੂਜੇ ਨਾਲ ਗੱਲਬਾਤ ਕਰਦੇ, ਫਿਰ ਇਹਨਾਂ ਦੇ ਮੰਮਾ ਨਾਲ ਮੇਰੀ ਗੱਲ ਹੋਈ, ਮਤਲਬ ਵਧੀਆ ਪਰਿਵਾਰ ਵਾਂਗੂ ਅਸੀਂ ਮਿਲ ਵਰਤਣ ਲੱਗ ਪਏ। ਹਾਂਜੀ, ਅਤੇ ਜਦ ਕਿ ਮੈਂ ਇਹਨਾਂ ਨੂੰ ਫੇਸ ਟੂ ਫੇਸ ਨਹੀਂ ਸੀ ਦੇਖਿਆ ਹੋਇਆ, ਅਤੇ ਗੱਲ ਹੋਣ ਤੋਂ ਤਕਰੀਬਨ 6-7 ਮਹੀਨੇ ਬਾਅਦ ਦੇਖੇ ਇਹਨਾਂ ਨੇ, ਮੈਨੂੰ ਪਹਿਲਾਂ ਦੇਖਿਆ ਹੋਇਆ ਸੀ। ਅੱਛਾ, ਇਹਨਾਂ ਨੇ ਤੁਹਾਨੂੰ ਦੇਖਿਆ ਹੋਇਆ ਸੀ, ਤੁਸੀਂ ਨਹੀਂ ਦੇਖਿਆ ਇਹਨਾਂ ਨੂੰ? ਹਾਂਜੀ ਹਾਂਜੀ ਬਿਲਕੁਲ। ਅਤੇ ਬਸ ਇੱਦਾਂ ਫਿਰ ਇੱਦਾਂ ਗੱਲਬਾਤ ਹੋਈ ਜਦ, ਅਤੇ ਫਿਰ ਅਸੀਂ ਮਿਲੇ, ਅਤੇ ਇੱਦਾਂ ਫਿਰ ਗੱਲਬਾਤ ਆਟੋਮੈਟਿਕਲੀ, ਫਿਰ ਮੈਂ ਇਹਨਾਂ ਨੂੰ ਮਤਲਬ ਕਿ ਕਿਹਾ ਵੀ ਮੈਂ ਮੈਰਿਜ ਕਰਵਾਉਣੀ ਆ ਤੁਹਾਡੇ ਨਾਲ, ਅਤੇ ਇਹ ਕਹਿੰਦੇ ਵੀ ਚਲੋ ਘਰਦਿਆਂ ਦੇ ਨਾਲ ਗੱਲ ਕਰਕੇ ਹੀ ਹੈ, ਵੀ ਜੋ ਤਾਂ ਸਹਿਮਤ ਹੋਣਗੇ ਤਾਂ ਫਿਰ ਹੀ ਹੈ ਨਾ, ਅਤੇ ਇਸ ਕਰਕੇ ਅਸੀਂ ਫਿਰ ਇੱਦਾਂ ਅਸੀਂ ਗਾਂ ਵੀ ਗੱਲਬਾਤ ਹੋਈ ਘਰਦੇ ਨਾਲ, ਉਹਨਾਂ ਨੇ ਵੀ ਐਗਰੀ ਕੀਤਾ, ਪਹਿਲਾਂ ਨਹੀਂ ਵੀ ਸੀਗੇ ਘਰਦੇ ਇਹਨਾਂ ਦੇ ਐਗਰੀ, ਅਤੇ ਫਿਰ ਮੈਰਿਜ ਹੋਈ ਸਾਡੀ, ਹੁਣ ਬਹੁਤ ਖੁਸ਼ ਚੱਲ, ਵਧੀਆ ਚੱਲ ਰਿਹਾ ਸਭ। ਹਾਂਜੀ, ਜਿੱਦਾਂ ਕਿ ਇਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਪਤਾ ਨਹੀਂ ਸੀਗਾ ਵੀ ਤੁਸੀਂ ਇਹਨਾਂ ਨੂੰ ਦੇਖਿਆ, ਤੁਸੀਂ ਇਹਨਾਂ ਨੂੰ ਪਹਿਲਾਂ ਹੀ ਦੇਖਿਆ ਹੋਇਆ ਸੀ, ਤੁਸੀਂ ਇਹਨਾਂ ਨੂੰ ਕਿੱਥੇ ਦੇਖਦੇ ਹੋ? ਮੈਂ ਇਹਨਾਂ ਨੂੰ ਪਰਮੇਸ਼ਰ ਦੁਆਰ ਲਾਈਵ ਦੇ ਵਿੱਚ ਦੇਖਿਆ ਸੀਗਾ, ਅਤੇ ਉੱਦਾਂ ਮੈਂ ਜਾਣਦੀ ਸੀਗੀ, ਮੈਂ ਕਿਹਾ ਵੀ ਇਹ ਮਹਾਰਾਜ ਜੀ ਦੀਆਂ ਪੋਇਮਸ ਲਿਖਦੇ ਨੇ, ਮੈਂ ਜਾਣਦੀ ਸੀਗੀ ਉੱਦਾਂ ਇਹਨਾਂ ਨੂੰ, ਅਤੇ ਮਤਲਬ ਪਹਿਲੀ ਵਾਰ ਮੈਂ ਇਹਨਾਂ ਨੂੰ ਪਰਮੇਸ਼ਰ ਦੁਆਰ ਦੇਖਿਆ ਸੀਗਾ ਦੁਆਨ ਦੇ ਵਿੱਚ। ਅੱਛਾ, ਜਦੋਂ ਤੁਸੀਂ ਤੁਸੀਂ ਇੱਕ ਦੂਸਰੇ ਨੂੰ ਮਿਲਦੇ ਹੋ ਜਾਂ ਗੱਲਬਾਤ ਹੁੰਦੀ ਹੈ, ਉਹ ਤੋਂ ਕਿੰਨਾ ਚਿਰ ਬਾਅਦ ਫਿਰ ਵਿਆਹ ਦਾ ਡਿਸੀਜਨ ਲੈਂਦੇ ਹੋ? 3-4 ਮਹੀਨਿਆਂ ਦੇ ਵਿੱਚ ਸਾਡੀ ਗੱਲਬਾਤ ਹੋ ਜਾਂਦੀ ਹੈ, ਅਤੇ ਬਸ ਉਦੋਂ ਹੀ ਇਹਨਾਂ ਨੇ ਮੈਨੂੰ ਵਿਆਹ ਵਾਲੀ ਕਹਿਤਾ ਸੀਗਾ, ਅਤੇ ਫਿਰ ਮੈਂ ਉਦੋਂ ਹੀ ਇਹਨਾਂ ਨੂੰ ਕਿਹਾ ਸੀ ਕਿ ਮੈਂ ਫੈਮਲੀ ਨਾਲ ਗੱਲ ਕਰਕੇ ਤੁਹਾਨੂੰ ਦੱਸੂੰਗੀ, ਅਤੇ ਪਾਪਾ ਕੰਮ 'ਤੇ ਗਏ ਹੋਏ ਸੀਗੇ, ਅਤੇ ਉਹਨਾਂ ਦੇ ਜਦੋਂ ਆਏ ਆ ਉਹਨਾਂ ਨੇ ਗੱਲ ਕਰੀ ਵੀ ਪਾਪਾ ਇੱਦਾਂ ਕਰਕੇ ਮੈਂ ਵਿਆਹ ਕਰਾਉਣਾ ਆ ਮੁੰਡੇ ਨਾਲ, ਮਤਲਬ ਮੈਂ ਉਹਨਾਂ ਨੂੰ ਦੱਸਿਆ, ਅਤੇ ਪਾਪਾ ਨਹੀਂ ਮੰਨ ਰਹੇ ਸੀਗੇ, ਕਹਿੰਦੇ ਵੀ ਮੈਂ ਇੱਦਾਂ ਦੇ ਮੁੰਡੇ ਨਾਲ ਨਹੀਂ ਕਰਨਾ ਤੇਰਾ ਵਿਆਹ,
ਵੀ ਮਤਲਬ ਜਿਵੇਂ ਇਹ ਹੈਂਡੀਕੈਪ ਨੇ ਅਤੇ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੁੰਡਾ ਸਟੈਂਡ ਨਾਲ ਤੁਰਦਾ ਆ, ਉੱਦਾਂ ਵਧੀਆ ਕੁਛ ਖਾਂਦਾ ਪੀਂਦਾ ਨਹੀਂ ਆ, ਪਰਮੇਸ਼ੁਰ ਦੁਆਰ ਜਾਂਦੇ ਆ ਵਧੀਆ, ਅਤੇ ਕਹਿੰਦੇ ਨਹੀਂ ਵੀ ਮੈਂ ਤੁਹਾਡਾ ਵੀ ਇੱਦਾਂ ਦੇ ਮੁੰਡੇ ਨਾਲ ਵਿਆਹ ਨਹੀਂ ਕਰਨਾ ਹੈਗਾ। ਹਾਂਜੀ, ਅਤੇ ਉੱਦਾਂ ਮੰਮੀ ਅਤੇ ਵੀਰੇ ਨੇ ਮੇਰਾ ਬਹੁਤ ਸਾਥ ਦਿੱਤਾ, ਬਟ ਪਾਪਾ ਮਤਲਬ ਮੰਨੇ ਹੀ ਨਹੀਂ ਹੈਗੇ ਵਿਆਹ ਨੂੰ, ਅਤੇ ਐਂਡ ਤੱਕ ਮਤਲਬ ਵੀਰੇ ਨੇ ਅਤੇ ਮੰਮਾ ਨੇ ਬਹੁਤ ਸਾਥ ਦਿੱਤਾ। ਰਿਸ਼ਤੇਦਾਰ ਵੀ ਸਾਰੇ ਮਤਲਬ ਪਿੱਛੇ ਹਟ ਗਏ ਸੀ, ਪਹਿਲਾਂ ਮੈਨੂੰ ਕਹਿੰਦੇ ਸੀ ਕਹਿੰਦੇ ਤੂੰ ਵਿਆਹ ਕਰਵਾਉਣਾ ਉੱਥੇ ਹੀ ਕਰਵਾ ਲਾ, ਬੇਸ਼ੱਕ ਚਲੀ ਜਾ, ਮਤਲਬ ਇਹਨਾਂ ਨੂੰ ਵੀ ਕਹਿਣ ਲੱਗ ਗਏ ਸੀਗੇ ਕਹਿੰਦੇ ਵੀ ਤੂੰ ਆ ਕੇ ਲੈ ਜਾ ਇਹਨੂੰ, ਅਤੇ ਬਟ ਜਦੋਂ ਮਤਲਬ ਕਿ ਮੰਮੀ ਅਤੇ ਵੀਰੇ ਨੇ ਮੇਰਾ ਮਤਲਬ ਆਨੰਦ ਕਾਰਜ ਕਰੇ ਅਤੇ ਉਦੋਂ ਫਿਰ ਸਾਰੇ ਪਿੱਛੇ ਹਟ ਗਏ ਸੀਗੇ, ਮੰਮੀ ਨਾਲ ਬੋਲਣੋਂ ਹਟ ਗਏ ਸੀਗੇ ਸਾਰੇ ਮਾਸੀ ਮਾਸੀ ਹੁਣੀ, ਅਤੇ ਮਤਲਬ ਬਹੁਤ ਫਰਕ ਪੈ ਗਿਆ ਸੀਗਾ। ਅਤੇ ਗੱਲਾਂ ਇੱਦਾਂ ਕਰਦੇ ਸੀਗੇ ਕਿ ਤੁਸੀਂ ਠੀਕ ਠਾਕ ਹੋ, ਹੈ ਨਾ, ਤੁਸੀਂ ਇੱਦਾਂ ਦੇ ਮੁੰਡੇ ਨੂੰ ਕਿਉਂ ਚੂਜ਼ ਕੀਤਾ, ਇੱਦਾਂ ਦੀਆਂ ਗੱਲਾਂ ਕਹਿੰਦੇ ਸੀਗੇ ਰਿਸ਼ਤੇਦਾਰ? ਨਹੀਂ, ਉੱਦਾਂ ਤਾਂ ਇਹਨਾਂ ਬਾਰੇ ਤਾਂ ਰਿਸ਼ਤੇਦਾਰਾਂ ਨੇ ਤਾਂ ਕੁਛ ਨਹੀਂ ਕਿਹਾ ਵੀ ਇੱਦਾਂ ਕਿਉਂ ਆ, ਬਟ ਪਾਪਾ ਥੋੜ੍ਹਾ ਜ਼ਿਆਦਾ ਕਰਦੇ ਸੀਗੇ ਵੀ ਮੈਂ ਇੱਦਾਂ ਦੇ ਮੁੰਡੇ ਨਾਲ ਕਰਨਾ ਨਹੀਂ ਹੈਗਾ, ਅਤੇ ਉਹ ਕਹਿੰਦੇ ਸੀਗੇ ਮੈਂ ਕੋਈ ਹੋਰ ਮੁੰਡਾ ਲੱਭੂੰਗਾ ਵੀ ਵਧੀਆ ਉਹਦੇ ਨਾਲ ਕਰਾਂਗਾ। ਹਾਂਜੀ, ਲੋਕਾਂ ਵੱਲੋਂ ਕਦੀ ਇੱਦਾਂ ਨਹੀਂ ਕਿਹਾ ਗਿਆ ਕੋਈ ਗੱਲਾਂ ਕੰਨੀ ਪਈਆਂ ਹੋਣ ਤੁਹਾਡੇ? ਹਾਂਜੀ, ਮੰਮੀ ਨੂੰ ਮਤਲਬ ਹੁਣ ਤੱਕ ਵੀ ਕਹਿ ਦਿੰਦੇ ਆ ਕਹਿੰਦੇ ਵੀ ਤੁਸੀਂ ਕੀ ਲੱਭਿਆ ਆਪਦੀ ਕੁੜੀ ਲਈ। ਅੱਛਾ। ਹਾਂਜੀ, ਮੈਂ ਵੀ ਹੁਣ ਜਦੋਂ ਪਿੰਡ ਜਾਂਦੀ ਹਾਂ ਤਾਂ ਮੈਨੂੰ ਵੀ ਕਈ ਵਾਰ ਕਹਿ ਦਿੰਦੀਆਂ ਆਂਟੀਆਂ ਕਹਿੰਦੀਆਂ ਕਿ ਵੀ ਕਹਿ ਦਿੰਦੀਆਂ ਤੂੰ ਇੱਦਾਂ ਦੇ ਨਾਲ ਕਿਉਂ ਵਿਆਹ ਕਰਾਇਆ, ਅਤੇ ਵੀ ਤੂੰ ਹੋਰ ਦੇਖ ਲੈਂਦੀ। ਮੈਂ ਕਿਹਾ ਸੀ ਵੀ ਨਹੀਂ ਕੋਈ ਗੱਲ ਨਹੀਂ ਵੀ ਮੈਂ ਖੁਸ਼ ਹਾਂ, ਮੈਨੂੰ ਵਧੀਆ ਆ, ਅਤੇ ਇੱਦਾਂ ਮੰਮੀ ਨੂੰ ਪੁੱਛਦੇ ਆ, ਹੁਣ ਤੱਕ ਵੀ ਪੁੱਛਦੇ ਆ ਵੀ ਤੁਸੀਂ ਕੀ ਕੀਤਾ ਕੁੜੀ ਦਾ ਵਿਆਹ। ਹਾਂਜੀ, ਫਿਰ ਤੁਹਾਨੂੰ ਕਿਉਂਕਿ ਤੁਸੀਂ ਜਿਹੜਾ ਮੇਨ ਚੀਜ਼ ਹੁੰਦੀ ਆ ਆਪਾਂ ਦਾ ਦਿਲ ਮਿਲਣੇ ਚਾਹੀਦੇ, ਹੈ ਨਾ, ਅਤੇ ਬੋਡੀ ਮੈਟਰ ਨਹੀਂ ਕਰਦੀ, ਅਤੇ ਜਦੋਂ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਫਿਰ ਉਹ ਚੀਜ਼ਾਂ ਤੁਹਾਨੂੰ ਬੁਰੀਆਂ ਲੱਗਦੀਆਂ? ਕੀ ਜਵਾਬ ਹੁੰਦਾ ਤੁਹਾਡੇ ਵੱਲੋਂ ਕਿ ਜਿਹੜਾ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਵੀ, ਹੈ ਨਾ, ਮੇਰੇ ਲਈ ਮੇਨ ਚੀਜ਼ ਇਹਨਾਂ ਦੇ ਵੱਲ ਉਹੀ ਆ, ਇਹਨਾਂ ਜੋ ਇਹਨਾਂ ਦੀ ਕੇਅਰਿੰਗ ਆ, ਜੋ ਇਹਨਾਂ ਦਾ ਪਿਆਰ ਆ? ਮੈਨੂੰ ਮਤਲਬ ਕੋਈ ਪ੍ਰੋਬਲਮ ਨਹੀਂ ਸੀਗੀ ਇਹਨਾਂ ਦੇ ਹੈਂਡੀਕੈਪ ਤੋਂ, ਮੈਨੂੰ ਬਸ ਇਹ ਸੀਗਾ ਵਾ ਕਿ ਵਧੀਆ ਆ, ਮਹਾਰਾਜ ਜੀ ਨਾਲ ਅਟੈਚ ਨੇ ਅਤੇ ਮੇਨ ਉੱਥੇ ਜਾਂਦੇ ਨੇ, ਬਸ ਮੈਨੂੰ ਇਹੀ ਸੀਗਾ। ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਮਤਲਬ ਅਟਰੈਕਟ ਕੀਤੀ ਤੁਹਾਨੂੰ, ਕਿ ਕਿਹੜੀ ਚੀਜ਼ ਇਹਨਾਂ ਦੇ ਵਿੱਚ ਵਧੀਆ ਲੱਗੀ ਜਿਹਦੇ ਸਾਹਮਣੇ ਸਾਰੀਆਂ ਚੀਜ਼ਾਂ ਫਿੱਕੀਆਂ ਪੈ ਗਈਆਂ? ਮਤਲਬ ਮੇਨ ਤਾਂ ਬਸ ਇਹੀ ਆ ਕਿ ਮਹਾਰਾਜ ਜੀ ਨੂੰ ਸੁਣਦੇ ਆ ਉੱਥੇ। ਹਾਂਜੀ, ਉੱਥੇ ਜਾਂਦੇ ਆ, ਅਤੇ ਕੋਈ ਨਸ਼ਾ ਪੱਤਾ ਨਹੀਂ ਹੈਗਾ, ਅਤੇ ਅੱਜ ਕੱਲ੍ਹ ਤਾਂ ਮਤਲਬ ਦੇਖੋ ਜਿਵੇਂ ਨਸ਼ਿਆਂ ਵਾਲੇ ਮੁੰਡੇ ਹੁੰਦੇ ਆ, ਹੈ ਨਾ, ਅਤੇ ਉਹ ਗੱਲ ਮੈਨੂੰ ਵਧੀਆ ਲੱਗੀ ਵੀ ਇਹ ਪਰਮੇਸ਼ੁਰ ਦੁਆਰ ਜਾਂਦੇ ਆ ਵੀ ਜੁੜੇ ਹੋਏ ਆ ਮਹਾਰਾਜ ਜੀ ਨਾਲ, ਬਸ ਇੱਦਾਂ। ਅੱਛਾ ਵੀਰ ਜੀ, ਕਦੋਂ ਹੁੰਦਾ ਹੈ ਤੁਹਾਡੇ ਨਾਲ ਪੋਲੀਓ, ਮਤਲਬ ਕਿੰਨੇ ਟਾਈਮ ਬਾਅਦ ਹੋ ਜਾਂਦਾ ਹੈ, ਬਾਏ ਬਰਥ ਹੁੰਦਾ ਜਾਂ ਬਰਥ ਤੋਂ ਬਾਅਦ? ਨਹੀਂ ਜੀ, ਮੈਂ 9 ਮਹੀਨੇ ਦਾ ਸੀਗਾ ਉਦੋਂ ਮੈਨੂੰ ਫੀਵਰ ਹੋ ਗਿਆ ਜ਼ਿਆਦਾ ਕਾਫੀ, ਅਤੇ ਮਤਲਬ ਡਾਕਟਰ ਦੀ ਅਣਗਹਿਲੀ ਕਾਰਨ ਉਹਨੇ ਫੀਵਰ ਉਤਾਰਨ ਦੀ ਕੋਈ ਟੈਬਲੇਟ ਨਹੀਂ ਦਿੱਤੀ, ਡਾਇਰੈਕਟ ਇੰਜੈਕਸ਼ਨ ਲਾ ਤਾ। ਉਹਦੇ ਨਾਲ ਮੈਨੂੰ ਮਤਲਬ ਕਿ ਬੱਸ ਦੇ ਵਿੱਚ ਆਉਂਦਿਆਂ ਆਉਂਦਾ 1.5 ਘੰਟੇ ਦੇ ਵਿੱਚ ਮੇਰੀ ਪੂਰੀ ਬੋਡੀ ਡੈਮੇਜ ਹੋ ਗਈ ਸੀ, ਮਤਲਬ ਧੌਣ ਵੀ ਇੱਦਾਂ ਲਟਕਣ ਲੱਗ ਪੈਂਦੀ ਸੀ ਜਿੱਧਰ ਛੱਡ ਦਿੰਦੇ ਸੀ, ਹਾਂਜੀ, ਜੀ ਵੀ ਮੂੰਹ 'ਚੋਂ ਬਾਹਰ ਲਮਕਣ ਲੱਗ ਪੈਂਦੀ ਸੀਗੀ, ਅਤੇ ਉਸ ਤੋਂ ਬਾਅਦ ਫਿਰ ਓਪਰੇਸ਼ਨ ਹੋਏ ਮੇਰੀ ਲੈਫਟ ਲੈਗ ਦੇ, ਇਹਦੇ ਕਾਰਨ ਮੈਂ ਹੁਣ ਆਪਦੇ ਆਪ ਨੂੰ ਲੈ ਕੇ ਮਤਲਬ ਚੱਲ ਸਕਦਾ, ਕੋਈ ਔਖਿਆਈ ਨਹੀਂ ਲੱਗਦੀ ਹੈਗੀ, ਅਤੇ ਪਹਿਲਾਂ ਤਾਂ ਬਹੁਤ ਸੀਗਾ ਟਫ, ਮਤਲਬ ਜਿੱਥੇ ਪੈ ਪਾ ਦੇਣਾ ਉੱਥੇ ਹੀ ਪੈ ਰਹਿਣਾ, ਅੱਖਾਂ ਵੀ ਝਪਕ ਨੂੰ ਹਟ ਗਿਆ ਸੀਗਾ। ਹਾਂਜੀ, ਅਤੇ ਉਹ ਚੀਜ਼ ਦਾ ਟਾਈਮ ਤਾਂ ਟਫ ਤਾਂ ਬਹੁਤ ਸੀਗਾ, ਪਰ ਮੈਨੂੰ ਲੱਗਦਾ ਵੀ ਉਸ ਟਾਈਮ ਚੀਜ਼ ਨੇ ਮੈਨੂੰ ਬਹੁਤ ਸਟਰੋਂਗ ਕੀਤਾ, ਵੀ ਮੈਂ ਇਸ ਚੀਜ਼ ਨੂੰ ਕਦੇ ਵੀ ਨੈਗੇਟਿਵ ਨਹੀਂ ਲਿਆ ਹੈਗਾ। ਕਈ ਵਾਰੀ ਮੈਨੂੰ ਜੇ ਕੋਈ ਕਹਿ ਵੀ ਦਊਗਾ ਵੀ ਤੂੰ ਤੁਰਦਾ ਹੁੰਦਾ ਤਾਂ ਸ਼ਾਇਦ ਬਹੁਤ ਵਧੀਆ ਹੁੰਦਾ, ਮੈਂ ਫਿਰ ਕਹਿੰਦਾ ਵੀ ਜੇ ਤੁਰਦਾ ਹੁੰਦਾ ਸ਼ਾਇਦ ਸੁਸਾਇਟੀ ਨਾ ਵਧੀਆ ਹੁੰਦੀ ਮੇਰੀ, ਸ਼ਾਇਦ ਸੋਚ ਹੋਰ ਪਾਸੇ ਹੁੰਦੀ, ਗਲਤ ਕੰਮਾਂ 'ਚ ਹੁੰਦੇ ਆ ਨਾ, ਮਡੀਰ 'ਚ ਰਲ ਕੇ ਨਸ਼ਾ ਪੱਤਾ ਬੰਦਾ ਦੇਖਦੀ ਹੈ, ਪਰ ਮੈਂ ਇਸ ਚੀਜ਼ ਨੂੰ ਆਪਦੀ ਕਮਜ਼ੋਰੀ ਨਹੀਂ ਤਾਕਤ ਹੀ ਬਣਾਇਆ ਹਮੇਸ਼ਾ। ਹਾਂਜੀ, ਜਿੱਦਾਂ ਹੁਣ ਲੈਗਸ 'ਚ ਪ੍ਰੋਬਲਮ ਆ, ਪਹਿਲਾਂ ਪੂਰੀ ਬੋਡੀ 'ਚ ਪ੍ਰੋਬਲਮ ਸੀਗੀ? ਹਾਂਜੀ, ਮਤਲਬ ਕਿ ਉਹ ਜਿੱਦਾਂ ਇੰਜੈਕਸ਼ਨ ਦਾ ਇਫੈਕਟ ਹੋਇਆ ਹੌਲੀ ਹੌਲੀ, ਮਤਲਬ ਪਹਿਲਾਂ ਲੱਤਾਂ ਖੜ ਗਈਆਂ, ਫਿਰ ਮਤਲਬ ਆਹ ਚੀਜ਼, ਫਿਰ ਚੈਸਟ ਸਾਰੀ, ਮਤਲਬ ਟੋਟਲੀ, ਹਾਂਜੀ, ਮਤਲਬ ਇਕੱਲੇ ਸਾਹ ਹੀ ਚੱਲਦੇ ਸੀ। ਹਾਂਜੀ, ਪੂਰੀ ਬੋਡੀ ਟੋਟਲੀ ਡੈਮੇਜ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਵਿਸ਼ਾਖਾਪਟਨਮ ਤੋਂ ਓਪਰੇਸ਼ਨ ਹੋਏ ਮੇਰੇ, ਅਤੇ ਉਦੋਂ ਫਿਰ ਹੁਣ ਆਪਣੇ ਆਪ ਨੂੰ ਲੈ ਕੇ ਤੁਰੇ ਫਿਰਦੇ ਹਾਂ, ਬਸ ਖੁਸ਼ ਹਾਂ, ਵਧੀਆ। ਜਦੋਂ ਬੋਡੀ ਪੂਰੀ ਖੜ ਜਾਂਦੀ ਆ, ਉਹ ਤੋਂ ਕਿੰਨੇ ਟਾਈਮ ਬਾਅਦ ਫਿਰ ਤੁਹਾਡਾ ਓਪਰੇਸ਼ਨ ਹੁੰਦਾ, ਫਿਰ ਬੋਡੀ ਜਿਹੜੀ ਆ ਅੱਧੀ ਬੋਡੀ ਸਹੀ ਹੋ ਜਾਂਦੀ ਤੁਹਾਡੀ? 3 ਮਹੀਨੇ ਤਾਂ ਜੀ ਲਗਾਤਾਰ ਹੀ ਮੇਰਾ ਚੱਲਦਾ ਰਿਹਾ ਗਾ ਡਾਕਟਰ ਤੋਂ, ਮਤਲਬ ਡੇਲੀ ਲੈ ਕੇ ਜਾਂਦੇ ਸੀ ਮੰਮੀ ਪਾਪਾ, ਅਤੇ ਉਹਦੇ ਨਾਲ ਥੋੜ੍ਹਾ ਥੋੜ੍ਹਾ ਹੋ ਗਿਆ। ਫਿਰ ਉਹਨਾਂ ਨੇ ਕਿਹਾ ਵੀ ਟਾਈਮ ਜ਼ਿਆਦਾ ਹੋ ਗਿਆ, ਵੀ ਤੁਸੀਂ ਜੇ ਪਹਿਲਾਂ ਲੈ ਆਉਂਦੇ ਤਾਂ ਪੂਰੀ ਬੋਡੀ ਸੈੱਟ ਹੋ ਜਾਣੀ ਸੀਗੀ, ਮਤਲਬ ਥੋੜ੍ਹੀ ਥੋੜ੍ਹੀ ਮੂਵਮੈਂਟ ਸ਼ੁਰੂ ਹੋ ਗਈ ਸੀਗੀ, ਬਟ ਲੱਤਾਂ ਫਿਰ ਵੀ ਪ੍ਰੋਪਰ ਕੰਮ ਨਹੀਂ ਸੀ ਕਰਨ ਲੱਗੀਆਂ। ਉਹ ਬਾਅਦ 'ਚ ਸਾਡੇ ਪਿੰਡ ਤੋਂ ਕਿਸੇ ਨੇ ਦੱਸਿਆ ਵੀ ਇੱਦਾਂ ਵੀ ਉੱਥੇ ਕੈਂਪ ਲੱਗਣਾ ਵਿਸ਼ਾਖਾਪਟਨਮ, ਅਤੇ ਉੱਥੇ ਫਿਰ ਅਸੀਂ ਫੋਰਮ ਵਗੈਰਾ ਫਿੱਲ ਕਰਕੇ ਅਤੇ ਉੱਥੇ ਓਪਰੇਸ਼ਨ ਕਰਵਾਏ। ਉਹਦੇ ਨਾਲ ਮਤਲਬ ਕਿ 1 ਲੈਗ ਸੈੱਟ ਹੋ ਗਈ, ਫਿਰ ਇਹ ਜਿਹੜੀ ਮੇਰੀ ਲੱਤ ਸੀਗੀ, ਜਿੱਦਾਂ ਆਪਣਾ ਗੋਡਾ ਅੱਗੇ ਨੂੰ ਨਿਕਲਦਾ ਇੱਦਾਂ,
ਇਹ ਪਿੱਛੇ ਨੂੰ ਨਿਕਲ ਜਾਂਦੀ ਸੀ ਇੱਕ ਆਪਰੇਸ਼ਨ ਕਰਨ ਤੋਂ ਬਾਅਦ ਵੀ ਤੇ ਫਿਰ ਇਹਦਾ ਸੈਕਿੰਡ ਆਪਰੇਟ ਹੋਇਆ ਦੁਬਾਰੇ ਤੇ ਫਿਰ ਮਤਲਬ ਕਿ ਸੈੱਟ ਹੋਇਆ ਮਤਲਬ ਇਹ ਲੈਗ ਹੁਣ ਠੀਕ ਹੈ ਪ੍ਰੋਪਰ ਵੀ ਉਦੋਂ ਉਹਨਾਂ ਨੂੰ ਕਿਹਾ ਸੀਗਾ ਵੀ ਇਸ ਦਾ ਵੀ ਆਪਰੇਸ਼ਨ ਕਰ ਦਿਉ ਕਹਿੰਦੇ ਵੀ ਤੁਸੀਂ ਲਾਲਚ ਨਾ ਕਰੋ ਵੀ ਚਲੋ ਇੱਕ ਲੈਗ ਨਾਲ ਆਪਣੇ ਆਪ ਨੂੰ ਲੈ ਕੇ ਤੁਰ ਫਿਰ ਸਕਦਾ ਆ ਡਾਕਟਰ ਨੇ ਸਾਨੂੰ ਸੁਜੈਸਟ ਕਰਿਆ ਸੀਗਾ ਵੀ ਤੁਸੀਂ ਜੇ ਹੁਣ ਵੀ ਛੋਟਾ ਇੱਕ ਤਾਂ ਵੀ ਤਿੰਨ ਆਪਰੇਸ਼ਨ ਫਿਰ ਝੱਲ ਨਹੀਂ ਸਕਦੇ ਨਾ ਵੀ ਠੀਕ ਕਰਦੇ ਆਪਾਂ ਹੋਰ ਇਫੈਕਟ ਪਾ ਲਈਏ ਕੋਈ ਹਾਂਜੀ ਅਤੇ ਉਹ ਫਿਰ ਦੋ ਆਪਰੇਸ਼ਨ ਹੋਏ ਸੀ ਉਹਦੇ ਨਾਲ ਸੈੱਟ ਹੈ ਹਾਂਜੀ ਫਿਰ ਤੁਸੀਂ ਤੁਰਨ ਫਿਰਨ ਜੋਗੇ ਪਹਿਲਾਂ ਤੁਰ ਫਿਰ ਵੀ ਨਹੀਂ ਹੁੰਦਾ ਸੀ ਮੰਜੇ 'ਤੇ ਸੀ ਜੀ ਬਿਲਕੁਲ ਜੀ ਪਹਿਲਾਂ ਬਿਲਕੁਲ ਹੀ ਮੰਜੇ ਸੀ ਪਾਣੀ ਤੱਕ ਨਹੀਂ ਚੱਕ ਕੇ ਪੀਤਾ ਜਾਂਦਾ ਸੀਗਾ ਹਾਂਜੀ ਬਸ ਚਮਚੇ ਨਾਲ ਪਾਣੀ ਪਿਆਉਣਾ ਜਿੱਥੇ ਪਏ ਆ ਬਸ ਜਦੋਂ ਇੱਦਾਂ ਦੇ ਹਾਲਾਤ ਬਣਦੇ ਆ ਨਾ ਫਿਰ ਲੋਕ ਬਹੁਤ ਗੱਲਾਂ ਕਰਦੇ ਨੇ ਹੈ ਨਾ ਕਿ ਕੁਛ ਇੱਦਾਂ ਵੀ ਕਹਿ ਦਿੰਦੇ ਨੇ ਕਿ ਹੈ ਨਾ ਕੀ ਕਰਨਾ ਤੁਸੀਂ ਹੈ ਨਾ ਪੁੱਤ ਤਾਂ ਮੰਜੇ 'ਤੇ ਪਿਆ ਆ ਹੈ ਨਾ ਇਹ ਇਹਦਾ ਕੀ ਕਰੋਗੇ ਇਹਨੂੰ ਛੱਡ ਦਿਉ ਜਾਂ ਕਿੱਦਾਂ ਇੱਦਾਂ ਦੀਆਂ ਕੁਛ ਗੱਲਾਂ ਹੋਈਆਂ ਸੀ ਹਾਂਜੀ ਮਤਲਬ ਕਿ ਹੁੰਦਾ ਹੀ ਸੀਗਾ ਮਤਲਬ ਮੈਂ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਮਤਲਬ ਮੈਨੂੰ ਮੇਰੇ ਤਾਈ ਜੀ ਨਹੀਂ ਸਾਂਭਿਆ ਸਾਡਾ ਚਾਰ ਭੈਣਾਂ ਤੋਂ ਬਾਅਦ ਟਵਿਨ ਬ੍ਰਦਰ ਦਾ ਹੋਇਆ ਸੀ ਬਰਥ ਅਤੇ ਡਾਕਟਰ ਨੇ ਕਿਹਾ ਕਿ ਵੀ ਇੱਕ ਬੱਚਾ ਤੁਸੀਂ ਪਾਸੇ ਕਰ ਲਓ ਵੀ ਇੱਕਦਮ ਇਹਨਾਂ ਦੇ ਮੰਮਾ ਨੂੰ ਨਾ ਦੱਸਿਓ ਵੀ ਅਟੈਕ ਵਗੈਰਾ ਦੀ ਪ੍ਰੋਬਲਮ ਨਾ ਆ ਜਾਏ ਜ਼ਿਆਦਾ ਖੁਸ਼ੀ ਦੇ ਵਿੱਚ ਅਤੇ ਮੈਂ ਫਸਟ ਡੇ ਤੋਂ ਹੀ ਆਪਦੇ ਤਾਇਆ ਜੀ ਨਾਲ ਰਹਿੰਦਾ ਗਾ ਹਾਂਜੀ ਅਤੇ ਮੇਰਾ ਇਲਾਜ ਵੀ ਸਾਰਾ ਉਹਨਾਂ ਨੇ ਨਾਲ ਜਾ ਕੇ ਕਰਵਾਇਆ ਮਤਲਬ ਆਪਦੇ ਬੱਚੇ ਉਹਨਾਂ ਦੇ ਘਰ ਹੁੰਦੇ ਸੀ ਦਸ ਪੰਦਰਾਂ ਦਿਨ ਮੁੜਦੇ ਨਹੀਂ ਸੀਗੇ ਬਟ ਮੈਨੂੰ ਉਹਨਾਂ ਨੇ ਇੱਦਾਂ ਲੈ ਕੇ ਜਾਣਾ ਮਤਲਬ ਆਪਦੇ ਨਾਲ ਵੱਧ ਕਰਿਆ ਅਤੇ ਹੁਣ ਵਿਆਹ ਨੂੰ ਵੀ ਇਹੀ ਪ੍ਰੋਬਲਮ ਆਈ ਵੀ ਜਦ ਪਾਪਾ ਮੇਰੇ ਜਿਹੜੇ ਰੀਅਲ ਫਾਦਰ ਸਾਹਿਬ ਨੇ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਹੁਣ ਇੱਧਰ ਆ ਜਾਓ ਮੈਂ ਕਿਹਾ ਪਾਪਾ ਵੀ ਉਹਨਾਂ ਨੇ ਮੈਨੂੰ 25 ਸਾਲ ਸਾਂਭਿਆ ਗਾ ਵੀ ਅੱਜ ਉਹਨਾਂ ਨੂੰ ਜ਼ਰੂਰਤ ਹੈ ਮਤਲਬ ਮੰਮਾ ਦੀ ਦਵਾਈ ਚੱਲਦੀ ਹੈ ਤਾਈ ਜੀ ਜਿਹੜੇ ਮੇਰੇ ਅਤੇ ਮੈਂ ਕਿਹਾ ਵੀ ਅੱਜ ਉਹਨਾਂ ਨੂੰ ਜ਼ਰੂਰ ਉਹਨਾਂ ਦੇ ਬੇਟੇ ਨੇ ਦੋ ਉਹ ਕੰਮ 'ਤੇ ਰਹਿੰਦੇ ਆ ਬਾਹਰ ਮਤਲਬ ਘਰ ਮੈਂ ਅਤੇ ਮੰਮੀ ਡੈਡੀ ਹੈ ਔਰ ਕਿਰਨ ਨੇ ਅਤੇ ਮੈਂ ਕਿਹਾ ਵੀ ਉਹਨਾਂ ਨੂੰ ਅੱਜ ਜ਼ਰੂਰਤ ਹੈ ਮੈਂ ਵੀ ਇੱਦਾਂ ਛੱਡ ਕੇ ਨਹੀਂ ਆ ਸਕਦਾ ਵੀ ਉਹਦਾ ਠੀਕ ਹੈ ਵੀ ਅਸੀਂ ਕੰਮ ਕਰ ਇੱਧਰ ਵੀ ਕਰਿਆ ਕਰਾਂਗੇ ਨਾ ਉੱਧਰ ਵੀ ਕਰਿਆ ਕਰਾਂਗੇ ਵੀ ਰਾਤ ਨੂੰ ਕੋਈ ਪ੍ਰੋਬਲਮ ਹੋ ਗਈ ਫਿਰ ਉਹਨਾਂ ਨੂੰ ਕੌਣ ਪੁੱਛਣ ਵਾਲਾ ਅਤੇ ਪਾਪਾ ਮੇਰੇ ਕਹਿੰਦੇ ਵੀ ਨਹੀਂ ਇੱਕ ਪਾਸਾ ਕਰ ਲਓ ਵੀ ਉਹ ਜਾਂ ਅਸੀਂ ਅਤੇ ਮੈਂ ਫਿਰ ਕਿਹਾ ਵੀ ਮੈਂ ਕਿਹਾ ਨਹੀਂ ਉਹ ਵੀ ਜੇ ਉਹਨਾਂ ਨੇ 25 ਸਾਲ ਮੇਰੇ ਸਾਈਂ ਸਾਹ ਲਏ ਮੈਂ ਅੱਜ ਕਿਵੇਂ ਛੱਡ ਗਿਆ ਨਾ ਨਾਲੇ ਤਾਂ ਲੋਕ ਗੱਲਾਂ ਕਰਨਗੇ ਵੀ ਵਿਆਹ ਕਰਵਾ ਲਿਆ ਹੁਣ ਹੋ ਗਿਆ ਪਾਸੇ ਆਪਦਾ ਅਤੇ 17 ਮਾਰਚ 'ਤੇ ਸਾਡੀ ਬਰਾਤ ਸੀਗੀ ਅਤੇ 13 ਤਰੀਕ ਨੂੰ ਮਤਲਬ ਮੇਰੀਆਂ ਸਿਸਟਰ ਨੂੰ ਜੀਜਾ ਜੀ ਹੁਣਾਂ ਨੂੰ ਡੈਡੀ ਨੇ ਸੱਦ ਕੇ ਅਤੇ ਮੇਰੇ ਕੋਲ ਇਹ ਗੱਲ ਰੱਖੀ ਮੈਂ ਕਿਹਾ ਵੀ ਨਹੀਂ ਵੀ ਮੈਂ ਕਿਹਾ ਵੀ ਦੋਨਾਂ 'ਚ ਰਹੂੰਗਾ ਮੈਂ ਆਉਣ ਜਾਣ ਵੀ ਤੁਹਾਨੂੰ ਕੰਮ ਸਾਰਾ ਹੋਇਆ ਮਿਲੂਗਾ ਲੀੜਾ ਕੱਪੜਾ ਧੋਤਾ ਨਾ ਰੋਟੀ ਪਾਣੀ ਸਾਰਾ ਕੁਛ ਵੀ ਤੁਹਾਨੂੰ ਤਾਂ ਇਹੀ ਚਾਹੀਦਾ ਵੀ ਸੌਣਾ ਮੇਰੀ ਮਰਜ਼ੀ ਹੈ ਕਦੇ ਇੱਧਰ ਪੈ ਗਏ ਕਦੇ ਉੱਧਰ ਉਹ ਕਹਿੰਦੇ ਵੀ ਨਹੀਂ ਟੋਟਲੀ ਉੱਧਰ ਬੰਦ ਕਰਨਾ ਪੈਣਾ ਅਤੇ ਮੈਂ ਜਦ ਇੱਦਾਂ ਉਹਨਾਂ ਨੂੰ ਕਿਹਾ ਵੀ ਨਹੀਂ ਵੀ ਮੈਂ ਕਿਹਾ ਵੀ ਮੈਂ ਤਾਂ ਉਹਨਾਂ ਦੇ ਨਾਲ ਹੀ ਰਹਿਣਾ ਗਾ ਵੀ ਆਪੇ ਇੱਦਾਂ ਕਰ ਸਕਦੇ ਚਲੋ ਮਿਲ ਕੇ ਤਾਂ ਚੱਲ ਹੀ ਸਕਦਾ ਕਦੇ ਉੱਧਰ ਕਦੇ ਇੱਧਰ ਅਤੇ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਤੂੰ ਮੇਰੇ ਲਈ ਮਰ ਗਿਆ ਮੈਂ ਤੇਰੇ ਲਈ ਮਰ ਗਿਆ 3 ਦਿਨ ਵਿਆਹ 'ਚ ਰਹਿੰਦੇ ਹਾਂ ਅਤੇ ਮਤਲਬ ਨਾ ਉਹਨਾਂ ਹਾਂਜੀ ਵਿਆਹ 'ਚ ਆਉਂਦੇ ਸੀਗੇ ਬਟ ਉਹ ਵੀ ਐਂ ਸੀਗਾ ਵੀ ਮਿਹਨਤ ਤਰਲੇ ਕਰਕੇ ਵੀ ਲੈ ਕੇ ਆਉਣ ਰਿਸ਼ਤੇਦਾਰਾਂ ਨਾ ਬਟ ਮੈਂ ਗਿਆ ਨਹੀਂ ਮੈਂ ਕਿਹਾ ਵੀ ਜਦੋਂ ਉਹਨਾਂ ਦਾ ਖੜਨ ਦਾ ਟਾਈਮ ਸੀ ਉਹਨਾਂ ਨੇ ਮੈਨੂੰ ਧੱਕਾ ਦੇ ਤਾ ਨਾ ਅਤੇ ਵੀ ਫਿਰ ਕੋਈ ਨਹੀਂ ਹੁਣ ਜਿੱਦਾਂ ਔਖਾ ਸੌਖਾ ਹੋਇਆ ਮੈਂ ਆਪਦਾ ਕਰ ਲਵਾਂਗਾ ਅਤੇ ਹੁਣ ਵੀ ਉਹ ਮਤਲਬ ਬਿਲਕੁਲ ਨਹੀਂ ਬੋਲ ਚਾਲ ਹੈਗਾ ਗਾ ਅਤੇ ਉੱਦਾਂ ਵੀ ਨਹੀਂ ਪੁੱਛਦੇ ਜਦੋਂ ਕਿਤੇ ਮੰਮਾ ਜਾਂ ਡੈਡੀ ਖੜ੍ਹੇ ਹੋਣਗੇ ਜਾਂ ਅਸੀਂ ਲੰਘਦੇ ਹਾਂ ਕਦੇ ਆਉਂਦੇ ਜਾਂਦੇ ਕਿਤੇ ਅਤੇ ਦੇਖ ਕੇ ਦੂਜੇ ਪਾਸੇ ਨੂੰ ਮੂੰਹ ਕਰ ਲੈਂਦੇ ਹਾਂਜੀ ਵਿਆਹ ਤੋਂ ਬਾਅਦ ਫਿਰ ਬਿਲਕੁਲ ਬੋਲ ਚਾਲ ਨਹੀਂ ਰਹੀ ਨਹੀਂ ਨਹੀਂ ਜੀ ਬਿਲਕੁਲ ਨਹੀਂ ਰਿਹਾ ਹੈਗਾ ਅਤੇ ਫਿਰ ਮੈਨੂੰ ਵੀ ਇੱਦਾਂ ਹੀ ਸੀਗਾ ਮੈਂ ਕਿਹਾ ਵੀ ਤੁਸੀਂ ਉਹਨਾਂ ਨੇ ਮੇਰਾ 3 ਦਿਨਾਂ 'ਚ ਸਾਰਾ ਅਰੇਂਜ ਕਰਕੇ ਵੀ ਮਤਲਬ ਕਿ ਤਾਏ ਨਾ ਹੁਣ ਮੈਨੂੰ ਤਾਂ ਫਿਰ ਆਪ ਹੀ ਉਹ ਹੋਣਗੇ ਵੀ ਜਦੋਂ ਉਹਨਾਂ ਨੇ ਮੇਰਾ ਸਾਥ ਦਿੱਤਾ ਇਹ ਵੀ ਉਦੋਂ ਇਹ ਮੇਰਾ ਸਾਥ ਦਿੰਦੇ ਤਾਂ ਫਿਰ ਮੈਨੂੰ ਵੀ ਹੁੰਦਾ ਬਾਕੀ ਮੇਰੇ ਮਾਂ ਪਿਓ ਨੇ ਕੀਤਾ ਮੇਰੇ ਲਈ ਹਾਂਜੀ ਤੁਹਾਨੂੰ ਜਦੋਂ ਬਰਥ ਹੁੰਦਾ ਨਾਲ ਹੀ ਦੇ ਦਿੰਦੇ ਹੈ ਨਾ ਉਹਨਾਂ ਨੂੰ ਹਾਂਜੀ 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 ਉਦੋਂ ਮਤਲਬ ਮੈਂ ਸੀਗਾ ਮਤਲਬ ਜੁਆਇੰਟ ਫੈਮਿਲੀ ਸੀਗੀ ਅਤੇ ਮਤਲਬ ਡੈਡੀ ਹੁਣੀ 4 ਬ੍ਰਦਰ ਨੇ ਇੱਕੋ ਘਰ 'ਚ ਹੀ ਰਹਿੰਦੇ ਸੀਗੇ 30-35 ਮੈਂਬਰ ਸਾਰੇ ਅਤੇ ਇੱਦਾਂ ਸੀਗੇ ਵੀ ਸਾਂਭਦੇ ਮੈਨੂੰ ਤਾਈ ਜੀ ਸੀਗੇ ਪਹਿਲੇ ਦਿਨ ਤੋਂ ਹੀ ਅਤੇ ਮੇਰਾ ਹੁਣ ਮੋਹ ਹੀ ਉਹਨਾਂ 'ਚ ਹੈ ਮਤਲਬ ਉਹ ਨਾ ਆਪਦੇ ਬੱਚਿਆਂ ਦਾ ਨਹੀਂ ਕਰਦੇ ਜਿੰਨਾ ਸਾਡੇ ਹੁਣ ਮਤਲਬ ਡੈਡੀ ਜੇ ਅਸੀਂ 4 ਮੰਨ ਲਓ 1 ਦਿਨ ਲਈ ਵੀ ਸਾਈਡ ਗਏ ਡੈਡੀ ਨੇ ਪਿੱਛੇ ਫੋਨ ਕਰਨਾ ਵੀ ਘਰ ਆ ਜਾਓ ਜੀ ਨਹੀਂ ਲੱਗਦਾ ਇਹਦਾ ਕਿਤੇ ਕਿਰਨਦੀਪ ਦਾ ਸਿਰ ਵੀ ਦੁਖੂਗਾ ਡੈਡੀ ਪਹਿਲਾਂ ਰੋਣ ਲੱਗ ਪੈਂਦੇ ਆ ਵੀ ਪੁੱਤ ਤੁਸੀਂ ਪਏ ਕਾਹਤੋਂ ਹੋਏ ਆ ਚੁੱਪ ਚਾਪ ਹਾਂਜੀ ਹਾਂਜੀ ਅੱਛਾ ਜਦੋਂ ਤੁਹਾਨੂੰ ਬਾਏ ਬਰਥ ਹੈ ਨਾ ਉੱਧਰ ਦੇ ਦਿੰਦੇ ਆ ਤਾਈ ਜੀ ਤੁਹਾਡੀ ਕੇਅਰ ਵਗੈਰਾ ਕਰਦੇ ਹੈ ਨਾ ਫਿਰ 9 ਮਹੀਨਿਆਂ ਬਾਅਦ ਤੁਹਾਨੂੰ ਆਹ ਪ੍ਰੋਬਲਮ ਹੋ ਜਾਂਦੀ ਹੈ ਹੈ ਨਾ ਕਹਿੰਦੇ ਹੀ ਆ ਸਾਰੇ ਰਿਸ਼ਤੇਦਾਰ ਵੀ ਉਹਨਾਂ ਦਾ ਬੱਚਾ ਤੁਸੀਂ ਉਹਨਾਂ ਨੂੰ ਦੇ ਦਿਓ ਹੈ ਨਾ ਕਿਉਂਕਿ ਸੁੱਖ ਹਰ ਕੋਈ ਝੱਲ ਲੈਂਦਾ ਦੁੱਖ ਦੀ ਘੜੀ ਦੇ ਵਿੱਚ ਕੋਈ ਕਿਸੇ ਦਾ ਹੱਥ ਨਹੀਂ ਵੜਦਾ ਵੀ ਤੁਹਾਡਾ ਕਿਹੜਾ ਖੂਨ ਆ ਜਾਂ ਤੁਹਾਡੇ ਕਿਹੜਾ ਢਿੱਡੋ ਜੰਮਿਆ ਤੁਸੀਂ ਦੇ ਦਿਓ ਇੱਦਾਂ ਦੀਆਂ ਕੁਛ ਗੱਲਾਂ ਕੀਤੀਆਂ ਸੀਗੀਆਂ ਲੋਕਾਂ ਨੇ ਜਿਹੜੇ ਮਤਲਬ ਕਿ ਮੇਰੇ ਰੀਅਲ ਫੈਮਿਲੀ ਹੈ ਉਹਨਾਂ ਦੇ ਰਿਸ਼ਤੇਦਾਰ ਤਾਂ ਕਹਿੰਦੇ ਕਦੇ ਕਹਿ ਦਿੰਦੇ ਸੀਗੇ ਵੀ ਇਹ ਸਾਂਭਦੀ ਸੀ ਇਹਨੇ ਕੁਛ ਕਰਤਾ ਜਾਂ ਮਤਲਬ ਜਿੱਦਾਂ ਹੁੰਦਾ ਹੀ ਆ ਤੁਹਾਨੂੰ ਪੰਜਾਬੀ ਭਾਸ਼ਾ 'ਚ ਹਾਂਜੀ ਹਾਂਜੀ ਵੀ ਇਹਨਾਂ ਨੇ ਸੰਭਾਲਿਆ ਨਹੀਂ ਚੰਗੀ ਤਰ੍ਹਾਂ ਮੁੰਡਾ ਸੋਹਣਾ ਸੁਨੱਖਾ ਸੀ ਐਂ ਵੱਜ ਪਾਤੀ ਹੁਣ ਉਹਨਾਂ ਦਾ ਕਿਹੜਾ ਜੀ ਕਰਦਾ ਸੀ ਉਹਨਾਂ
ਅੱਜ ਵੀ ਜੇ ਫੋਨ ਕਰਨਗੇ ਉਹਨਾਂ ਪਹਿਲਾਂ ਸਾਡਾ ਪੁੱਛਣਾ ਫਿਰ ਉਹਨਾਂ ਦਾ ਪੁੱਛਣਾ। ਮਾਮਾ ਜੀ ਹੋ ਗਏ, ਮਾਸੀ ਜੀ ਹੋਣੀ, ਸਾਰੇ ਮਤਲਬ ਬਹੁਤ ਪਿਆਰ ਕਰਦੇ। ਹਾਂਜੀ, ਉਹਨਾਂ ਦੇ ਆਪਣੇ ਬੱਚੇ ਕਿੰਨੇ ਨੇ? ਉਹ ਬ੍ਰਦਰ ਨੇ ਜੀ ਦੋ। ਹਾਂਜੀ, ਵੱਡਾ ਮੈਰਿਡ ਆ ਅਤੇ ਛੋਟਾ ਅਨਮੈਰਿਡ ਆ ਵੀਰਾ। ਹਾਂਜੀ, ਅਤੇ ਇਹੀ ਵੀ ਮਤਲਬ ਉਹ ਤਾਂ ਬਹੁਤ ਸਾਰੇ ਰਿਸ਼ਤੇਦਾਰੀ ਉਹਨਾਂ ਦੇ ਤਾਂ ਬਹੁਤ ਪਿਆਰ ਕਰਦੇ। ਹਾਂਜੀ, ਜਿੱਦਾਂ ਹੈ ਨਾ, ਹਰ ਕੋਈ ਗੱਲਾਂ ਕਰਦਾ ਆ, ਜਾਂ ਕਦੀ ਕਿਤੇ ਮਨ ਦੇ ਵਿੱਚ ਇਹ ਆਇਆ ਕਿ ਮੈਂ ਕਦੀ ਕੋਈ ਗਲਤ ਡਿਸੀਜਨ ਲਿਆ ਆ ਵਿਆਹ ਕਰਾ ਕੇ? ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ ਇੱਦਾਂ ਦਾ ਡਿਸੀਜਨ ਆਇਆ। ਇਹ ਹਾਲੇ ਮੈਨੂੰ ਕਹਿ ਦਿੰਦੇ ਆ, ਮਤਲਬ ਜਿਵੇਂ ਮੈਂ 6 ਮੰਥ ਤੋਂ ਪ੍ਰੈਗਨੈਂਟ ਹਾਂ, ਇਹ ਮੈਨੂੰ ਕਹਿ ਦਿੰਦੇ ਆ ਕਦੇ ਕਦੇ ਵੀ ਕਿਰਨ ਵੀ ਮੈਂ ਆਪਣਾ ਬੱਚਾ ਵੀ ਚੱਕ ਕੇ ਨਹੀਂ ਤੁਰ ਸਕਦਾ, ਤਾਂ ਮਤਲਬ ਅੱਖਾਂ ਭਰੇ ਆਉਂਦੇ ਆ। ਮੈਂ ਮਤਲਬ ਇਹਨਾਂ ਨੂੰ ਮੈਂ ਕਹੂੰਗੀ ਵੀ ਤੁਸੀਂ ਇੱਦਾਂ ਨਾ ਸੋਚਿਆ ਕਰੋ, ਹੈ ਨਾ, ਵੀ ਇਹ ਜੇ ਇਹ ਗੱਲ ਤਾਂ ਮੈਨੂੰ ਸੋਚਣੀ ਚਾਹੀਦੀ ਸੀ ਵੀ ਜੇ ਤੁਸੀਂ ਇੱਦਾਂ ਸੋਚਦੇ ਹੋ, ਅਤੇ ਮਤਲਬ ਮੇਰੇ ਮਨ 'ਚ ਇੱਦਾਂ ਦਾ ਕਦੇ ਵੀ ਨਹੀਂ ਆਇਆ ਵੀ ਇਹ ਹੈਂਡੀਕੈਪ ਨੇ। ਮੈਂ ਮਤਲਬ ਬਹੁਤ ਲਾਈਕ ਕਰਦੀ ਹਾਂ ਇਹਨਾਂ ਨੂੰ। ਹਾਂਜੀ, ਇਹਨਾਂ ਦੀ ਕਮੀ ਜਿਹੜੀ ਆ ਉਹ ਤੁਹਾਨੂੰ ਮਹਿਸੂਸ ਨਹੀਂ ਹੁੰਦੀ ਕਦੀ? ਕਦੀ ਮਹਿਸੂਸ ਨਹੀਂ ਹੋਈ? ਨਹੀਂ, ਜਮਾਂ ਨਹੀਂ, ਕਦੇ ਵੀ ਨਹੀਂ। ਮੈਂ ਬਹੁਤ ਹੈਪੀ ਹਾਂ, ਮਤਲਬ ਇੱਥੇ ਮੰਮੀ ਡੈਡੀ ਹੁਣੀ ਬਹੁਤ ਸਾਰਾ ਮਤਲਬ ਪਿਆਰ ਕਰਦੇ ਆ, ਅਤੇ ਸਾਰੇ ਫੈਮਿਲੀ ਵਧੀਆ ਪਿਆਰ ਕਰਦੀ ਆ। ਹਾਂਜੀ, ਕਦੀ ਸੋਚਿਆ ਸੀਗਾ ਕਿ ਮੈਂ ਵਿਆਹ ਕਰਾਊਂਗਾ, ਮੈਨੂੰ ਇੰਨੀ ਚੰਗੀ ਕੁੜੀ ਮਿਲੂਗੀ? ਨਹੀਂ ਜੀ, ਮਤਲਬ ਜਿੱਦਾਂ ਗੱਲਾਂ ਕਰਦੇ ਹੁੰਦੇ ਨਾ ਵੀ ਮਤਲਬ ਕਦੇ ਇਗਜ਼ਾਮਪਲ ਦੇਣ ਲੱਗ ਪੈਂਦੇ ਵੀ ਉਹ ਬੰਦਾ ਹੈਂਡੀਕੈਪ ਸੀਗਾ ਪਰ ਉਹਨੂੰ ਕੁੜੀ ਇੰਨੀ ਸੋਹਣੀ ਪੜ੍ਹੀ ਲਿਖੀ ਮਿਲੀ, ਹੈ ਨਾ। ਮੈਨੂੰ ਨਾ ਸ਼ੁਰੂ ਤੋਂ ਮੇਰਾ ਸੁਭਾਅ ਹੈ ਵੀ ਮੈਂ ਖੁੱਲ੍ਹਾ ਰਹਿਣਾ ਪਸੰਦ ਕਰਦਾ, ਮਤਲਬ ਕਿਸੇ ਬੰਦਿਸ਼ ਜਾਇਦਾ ਨਹੀਂ, ਮੈਂ ਖੁੱਲ੍ਹੇ ਸੁਭਾਅ ਦਾ ਮਤਲਬ ਖੁੱਲ੍ਹਾ ਵਿਚਰਾ ਕਰਾਂ, ਹੈ ਨਾ, ਮਤਲਬ ਅਤੇ ਇਸ ਕਰਕੇ ਮੈਨੂੰ ਇੱਦਾਂ ਸੀਗਾ, ਵਿਆਹ ਦਾ ਕੋਈ ਵਿਚਾਰ ਤਾਂ ਹੈ ਨਹੀਂ ਸੀ ਮੈਨੂੰ, ਅਸੀਂ ਵੀ ਇਕੱਲੇ ਰਹਾਂਗੇ, ਮਤਲਬ ਖੁੱਲ੍ਹ ਹੈ, ਫਰੀਡਮ ਹੈ ਨਾ ਆਪਦੀ ਜੋ ਵੀ ਗੱਲ ਕਰਨੀ। ਹੁਣ ਜਿੱਦਾਂ ਮੈਂ ਭਾਈ ਸਾਹਿਬ ਲਈ ਕਵਿਤਾਵਾਂ ਲਿਖਦਾ ਵਾਂ, ਅਤੇ ਹੁਣ ਉਹਨਾਂ ਦਾ ਜਿੱਦਾਂ ਤੁਸੀਂ ਸੁਣਿਆ ਹੀ ਹੋਣਾ ਵੀ ਗੱਲ ਜੇ ਉਸ ਟਾਈਪ ਦੀ ਕਰਨੀ ਤਾਂ ਇੱਦਾਂ ਵੀ ਫਿਰ ਖੁੱਲ੍ਹ ਕੇ ਗੱਲ ਕਰਨੀ, ਬੰਦਾ ਆਪਦਾ ਹੀ ਹੋਵੇ ਇਕੱਲਾ, ਵੀ ਪਿੱਛੇ ਨਹੀਂ ਵੀ ਕੁਛ ਕਰ ਦੇਣਗੇ ਜਿੱਦਾਂ ਟਾਰਗੇਟ ਕਰਦੀ ਹੈ ਫੈਮਿਲੀ ਨੂੰ, ਹੈ ਨਾ। ਅਤੇ ਬਟ ਫਿਰ ਸਾਡੀ ਮੁਲਾਕਾਤ ਹੋਈ, ਜਿੱਦਾਂ ਫਿਰ ਮੈਂ ਸੋਚਿਆ ਵੀ ਚਲੋ ਵਿਆਹ ਕਰਾ ਲੈਣਾ ਚਾਹੀਦਾ। ਜਦੋਂ ਗੱਲਬਾਤ ਹੁੰਦੀ ਹੈ ਤਾਂ ਉਦੋਂ ਸਾਰੇ ਖੜ੍ਹੇ ਹੁੰਦੇ ਆ, ਹੈ ਨਾ, ਤੁਸੀਂ ਗੱਲ ਪਹਿਲਾਂ ਵੀ ਦੱਸਦੇ ਸੀਗੇ ਕਿ, ਪਰ ਜਦੋਂ ਵਿਆਹ ਦਾ ਮੌਕਾ ਆ ਜਾਂਦਾ ਤਾਂ ਤਦ ਸਾਰੇ ਮੁੱਕਰ ਜਾਂਦੇ ਨੇ, ਫਿਰ ਤੁਹਾਨੂੰ ਆਪ ਨੂੰ ਇਕੱਲਿਆਂ ਨੂੰ ਕਰਨਾ ਪੈਂਦਾ। ਹਾਂਜੀ ਹਾਂਜੀ, ਮਤਲਬ ਉਦੋਂ ਵੀ ਇਹਨਾਂ ਦੇ ਰੈਲੇਟਿਵ ਮੈਨੂੰ ਕਹਿੰਦੇ ਵੀ ਤੁਸੀਂ ਮੇਰੇ ਨਾਲ ਕਾਲ 'ਤੇ ਗੱਲ ਕੀਤੀ, ਉਹਨਾਂ ਨੇ ਕਹਿੰਦੇ ਵੀ ਇਹਨਾਂ ਦੇ ਪਾਪਾ ਐਗਰੀ ਨਹੀਂ ਕਰਦੇ ਹੈਗੇ ਵੀ ਤੁਸੀਂ ਆ ਕੇ ਇਹਨਾਂ ਨੂੰ ਲੈ ਜਾਓ, ਅਤੇ ਮੈਂ ਕਿਹਾ ਵੀ ਇੱਦਾਂ ਨਹੀਂ ਵੀ ਮਤਲਬ ਅਗਾਂਹ ਆਪਾਂ ਮਿਲਣਾ ਵਰਤਣਾ ਵੀ ਹੈ, ਮੱਥੇ ਲੱਗਣਾ ਫੈਮਿਲੀ ਦੇ, ਹੈ ਨਾ, ਚਲੋ ਅੱਜ ਨਹੀਂ ਐਗਰੀ ਕਰਦੇ, ਟਾਈਮ ਪਾ ਕੇ ਸਭ ਕੁਝ ਸੈੱਟ ਹੋ ਜਾਂਦਾ ਵੀ ਉਦੋਂ ਫੇਸ ਕਿਹੜੇ ਫੇਸ ਨਾਲ ਕਰਾਂਗੇ ਫਿਰ, ਹੈ ਨਾ। ਅਤੇ ਮੈਨੂੰ ਤਾਂ ਇਹੀ ਸੀਗਾ ਵੀ ਐਗਰੀ ਕਰਨ ਸਾਰੇ, ਫਿਰ ਮਤਲਬ ਕਿ ਮੰਮਾ ਨੇ, ਇਹਨਾਂ ਦੇ ਮੰਮਾ ਨੇ, ਬ੍ਰਦਰ ਨੇ, ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ ਸਾਨੂੰ, ਮਤਲਬ ਜਿਹੜੇ ਰਿਸ਼ਤੇਦਾਰ ਕਹਿੰਦੇ ਸੀ ਮਤਲਬ ਮੰਮਾ ਨੂੰ ਵੀ ਤੁਸੀਂ ਕਰ ਦਿਓ ਅਸੀਂ ਤੁਹਾਡੇ ਨਾਲ ਹੈਗੇ ਹਾਂ, ਅਤੇ ਉਹਨਾਂ ਨੇ ਵੀ ਟਾਈਮ 'ਤੇ ਜਵਾਬ ਦਿੱਤਾ ਵੀ ਅਸੀਂ ਤਾਂ ਆਉਣਾ ਵੀ ਨਹੀਂ ਹੈਗਾ। ਹਾਂਜੀ, ਵੀ ਜਿਵੇਂ ਤੁਸੀਂ ਕਰਨਾ ਆਪਦਾ ਦੇਖ ਲਓ। ਹਾਂਜੀ, ਅਤੇ ਉਦੋਂ ਹੀ ਸੀਗਾ ਵੀ ਬਸ ਇਹਨਾਂ ਨੂੰ ਮੇਰਾ ਹੌਂਸਲਾ ਸੀ, ਮੈਨੂੰ ਇਹਨਾਂ ਦਾ ਸੀਗਾ। ਹਾਂਜੀ, ਅਤੇ ਚਲੋ ਹੋ ਗਿਆ ਵਧੀਆ, ਸਭ ਕੁਛ ਬਹੁਤ ਵਧੀਆ ਚੱਲ ਰਿਹਾ। ਜਿੱਦਾਂ ਉਹ ਉਹਨਾਂ ਨੇ ਇਸ ਵਜ੍ਹਾ ਕਰਕੇ ਤਾਂ ਨਹੀਂ ਰੋਕਿਆ ਕਦੀ ਤੁਹਾਨੂੰ, ਜਿੱਦਾਂ ਤੁਸੀਂ ਫਿਜ਼ੀਕਲੀ ਨਹੀਂ, ਹੈ ਨਾ, ਚੱਲਦੇ ਹੋ ਪਰ ਫਿਜ਼ੀਕਲੀ ਨਹੀਂ ਉਹ ਠੀਕ, ਇਸ ਤਰੀਕੇ ਨਾਲ ਕਦੀ ਰਿਸ਼ਤੇਦਾਰਾਂ ਨੇ ਨਹੀਂ ਕਦੀ ਰੋਕਿਆ ਇਹਨਾਂ ਨੂੰ ਕਦੀ ਵਿਆਹ ਕਰਾਉਣ ਤੋਂ? ਨਹੀਂ ਨਹੀਂ ਜੀ, ਇਸ ਕਰਕੇ ਤਾਂ ਨਹੀਂ, ਉੱਦਾਂ ਜਿੱਦਾਂ ਹੁੰਦਾ ਆ ਮਤਲਬ ਕਿ ਜਿੱਦਾਂ ਪਹਿਲੀ ਪੁਰਾਣੀ ਸੋਚਦੇ ਆ, ਹੈ ਨਾ, ਅਤੇ ਮਤਲਬ ਜਿੱਦਾਂ ਅਨਪੜ੍ਹਤਾ ਕਰਕੇ ਕੁਛ ਵੀ ਬੰਦਾ ਨੇ, ਬਟ ਮੈਨੂੰ ਵਧੀਆ ਲੱਗਦੀ ਹੈ ਚੀਜ਼ ਵੀ ਇਹਨਾਂ ਨੇ ਮੇਰੇ ਗੁਣ ਦੇਖੇ, ਹੈ ਨਾ, ਮੇਰੀ ਕਮੀ ਨਹੀਂ ਦੇਖੀ ਹੈਗੀ, ਅਤੇ ਮੈਂ ਹਮੇਸ਼ਾ ਹੀ ਇਹਨਾਂ ਦਾ ਸ਼ੁਕਰੀਆ ਕਰਦਾ ਇਸ ਵਾਸਤੇ ਤਾਂ ਵੀ ਇਹਨਾਂ ਨੇ ਐਡਾ ਵੱਡਾ ਡਿਸੀਜਨ ਲਿਆ, ਕਿਉਂਕਿ ਇਹਨਾਂ ਨੂੰ ਮੁੰਡਿਆਂ ਦੀ ਕੋਈ ਘਾਟ ਹੈ ਨਹੀਂ ਸੀਗੀ, ਹੈ ਨਾ, ਨਾ ਕੋਈ ਰਿਸ਼ਤਿਆਂ ਦੀ ਘਾਟ ਸੀਗੀ ਅਤੇ ਨਾ ਕੋਈ ਔਨਤਾ ਹੀ ਹੈ, ਅਤੇ ਮੈਂ ਤਾਂ ਇਹਨਾਂ ਦਾ ਥੈਂਕ ਯੂ ਕਰਦਾ ਹਮੇਸ਼ਾ ਵੀ ਤੁਸੀਂ ਮੈਨੂੰ ਸਿਲੈਕਟ ਕੀਤਾ ਐਜ਼ ਆਪਦੇ ਲਾਈਫ ਪਾਰਟਨਰ, ਅਤੇ ਬਹੁਤ ਵਧੀਆ। ਬਸ ਜਦੋਂ ਪਹਿਲੀ ਵਾਰੀ ਤੁਸੀਂ ਆਪਣੇ ਘਰ ਇਹ ਗੱਲ ਦੱਸ ਦਿਓ ਵੀ ਕਿਰਨ ਨਾਲ ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ, ਤਾਂ ਪਹਿਲੀ ਵਾਰੀ ਕੀ ਰਿਐਕਸ਼ਨ ਹੁੰਦਾ ਘਰਦਿਆਂ ਦਾ, ਕਿਰਨ ਨੂੰ ਦੇਖ ਕੇ ਉਹਨਾਂ ਦਾ ਕਿੱਦਾਂ ਦਾ ਰਿਐਕਸ਼ਨ ਹੁੰਦਾ? ਖੁਸ਼ ਸੀਗੇ, ਮਤਲਬ ਮੈਨੂੰ ਕਿਸੇ ਵੀ ਮਤਲਬ ਸ਼ੁਰੂ ਤੋਂ ਹੀ ਜਿੱਦਾਂ ਮੈਂ ਕੋਈ ਵੀ ਡਿਸੀਜਨ ਲੈਣਾ ਤਾਂ ਮੈਨੂੰ ਕਿਸੇ ਵੀ ਤਰ੍ਹਾਂ ਦੀ ਘਰੋਂ ਰੋਕ ਟੋਕ ਨਹੀਂ ਹੋਈ, ਮਤਲਬ ਘਰ ਦਾ ਮਾਹੌਲ ਇੱਦਾਂ, ਮੈਨੂੰ ਹਮੇਸ਼ਾ ਸਪੋਰਟ ਹੀ ਰਹੀ ਹੈ ਵੀ ਮਤਲਬ ਕੁਛ ਵੀ ਤਾਂ ਜਦੋਂ ਆਪਾਂ ਕੋਈ ਗਲਤ ਫੈਸਲਾ ਕਰਦੇ ਹਾਂ ਤਾਂ ਆਟੋਮੈਟਿਕਲੀ ਵੀ ਹੁੰਦਾ ਹੀ ਆ ਵੀ ਜੋ ਸੋਚਿਆ ਨੇ ਸਹੀ ਸੋਚਿਆ ਹੋਊਗਾ, ਹੈ ਨਾ। ਅਤੇ ਫਿਰ ਮੈਂ ਮੰਮਾ ਨਾਨਿਆਂ ਦੀ ਫੋਟੋ ਦਿਖਾਈ ਅਤੇ ਮੰਮੀ ਕਹਿੰਦੇ ਵੀ ਆਪਾਂ ਨੂੰ ਹੋਰ ਕੀ ਚਾਹੀਦਾ, ਨਾ, ਸੋਹਣੀ ਸੁਨੱਖੀ ਕੁੜੀ ਹੈ, ਅਤੇ ਬਹੁਤ ਮਤਲਬ ਕਿ ਖੁਸ਼ ਸੀਗੇ ਸਾਰੇ। ਫਿਰ ਗੱਲਬਾਤ ਇਹਨਾਂ ਦੀ ਵੀ ਕਰਵਾਈ ਮੰਮਾ ਨਾਲ, ਅਤੇ ਇੱਕ ਤਾਂ ਇਹਨਾਂ ਨੂੰ ਸਾਡੀ ਇੱਧਰ ਭਾਸ਼ਾ ਥੋੜ੍ਹੀ ਸਮਝ ਨਹੀਂ ਆਉਂਦੀ ਸੀਗੀ, ਅਤੇ ਮੰਮਾ ਨੇ ਗੱਲ ਕਰੀ ਇਹਨੇ ਨਾ ਹਾਂਜੀ ਹਾਂਜੀ ਕਰਕੇ, ਬਾਅਦ ਜਦੋਂ ਮੇਰੇ ਨਾਲ ਗੱਲ ਕਰਨੀ ਮੈਨੂੰ ਸਮਝ ਤਾਂ ਨਹੀਂ ਆਈ, ਪਰ ਮੈਂ ਹਾਂਜੀ ਹਾਂਜੀ ਕਰੀਗੀ। ਹਾਂਜੀ, ਜਦੋਂ ਤੁਸੀਂ ਆਪਣੀ ਫੈਮਿਲੀ ਨੂੰ ਪਹਿਲੀ ਵਾਰੀ ਦੱਸਦੇ ਹੋ, ਸਭ ਤੋਂ ਪਹਿਲਾਂ ਕਿਹਨਾਂ ਗੱਲ ਸ਼ੇਅਰ ਕੀਤੀ ਸੀਗੀ? ਮੈਂ ਆਪਣੇ ਮੰਮਾ ਨੂੰ ਦੱਸਿਆ ਸੀ ਸਾਰਿਆਂ ਤੋਂ ਪਹਿਲਾਂ, ਅਤੇ ਹਾਂਜੀ ਮੈਂ ਸਾਰਾ ਕੁਛ ਦੱਸ ਦਿੱਤਾ ਸੀ। ਮੈਂ ਕਿਹਾ ਵੀ ਮੈਂ ਇੱਦਾਂ ਗੱਲ ਕਰਦੀ ਹਾਂ ਕਿਸੇ ਮੁੰਡੇ ਨਾਲ, ਅਤੇ ਮਤਲਬ ਮੈਂ ਫਿਰ ਉਹਨਾਂ ਨੂੰ ਫੋਟੋ ਵੀ ਦਿਖਾਈ ਸੀ, ਮੈਂ ਇਹ ਵੀ ਦੱਸਿਆ ਸੀ, ਮੈਂ ਕਿਹਾ ਵੀ ਉਹ
मतलब मम्मी हुणी कहिंदे वी चल वी जे तुहाडी दोनों की सोच मिलती है तो भी सानू कोई प्रॉब्लम नहीं हैगी। तो फिर हौली हौली मम्मी ने वीरे नाल गल करी भी इदा करके भी मुंडा आ, तो मतलब वीरे ने भी कोई इशू नहीं क्रिएट करे। हाँ जी, तो मतलब बस फिर हौली हौली आई मतलब गल फैमिली हो जाती है जी। हाँ जी, जिंदगी दे विच ना कुछ इदां दीआं घटनावां हुंदीआं जिहड़ियां सानूं झंझोड़ दिंदीआं ने, तुहाडी जिंदगी दे विच कुछ इदां दा होया कि जिन जिहड़ा तुहानूं अज वी चीज़ां पिंच करदीआं होण? हाँ जी हाँ जी, मतलब स्कूल टाइम सीगा जिद्दां मैं पहलां तां वाकर नाल तुरदा नहीं सी, मैं हत्थ ला के रिड़दा हुंदा सी नीचे, ते स्कूल टाइम इदां सी वी अपना बैग उपर पा के आप ही इदां जिद्दां लद्दिआ हुंदा गा भार, है ना, इदां हत्थ थल्ले ला के रुड़िआ करना। ते मतलब उदों जिद्दां कई वारी फंक्शन पार्टीसपेट नाल दे स्टूडेंट्स ने करना, है ना, ते मैनूं टीचर ने कह देना वी तूं रहिण दे ते होना नहीं, है ना। अच्छा। भी वह चीज़ एक बड़ी फील होंगी, जब मैनू कॉन्फिडेंस हों भी मैं कर सकता, मतलब मौका नहीं सी मिलता है ना। तो इदा जिदा मैं गल दसी कि जिदा हम घर भी मतलब जेड़े कपड़े लिया मतलब नाल को बैठे सारे देते, चलो कोई भी वह हो सकता गा मतलब रीज़न, बट जे मेरे लिए नहीं आने तो मैंने इदा होना यार मैं तुरदा नहीं, शायद मैंने ता नहीं लैके दते, है ना। भी इदा दियाँ बहुत पिंच कर दया कई बार चीज़ा, तो उदा जिदा स्कूल का मान लो भी जाता टूर वगैरह जाना तो उन्हें कहना भी तू उ की करेगा, भी वह चीज़ बड़ी पिंच करती सी, स्कूल ग्राउंड हो गया जो फंक्शन वगैरह जी कितने जे मतलब जेडे ताई ने मैंने सामभ मतलब हर थान ही मैनू नाल रख्या, मतलब आपके बच्चों कितने लैके जा ना जा मैनू उन्होंने नाल ही रखना, है ना। बट दूजी फैमिली जो जाना हों कि मैंने कहना चल तू घर रह पा भी असं जा आने, तो हाँ वह चीज़ बड़ी मतलब पिंच करती सी, तो बट फिर भी आप चढ़ती कला ची है। बच्चे मजाक उड़ाते स्कूल? हाँ जी उड़ाते भी सी, मतलब जोड़े सीनियर सीनियर चलो समझदार अगला ना जो नाल पढ़ते करिए शरारती जिदा कहते भी अगला इदा पिंच करता, है ना, भी तू इदा तुरदा या खोते वगू तुरदा ए जो, है ना, भी मतलब वह चीज़ा पिंच भी कर दया। पर मेरे टीचर से जेड़े मतलब उन्हों का बहुत साथ रहा मेरे ना, है ना, हमेशा ही मतलब उन्होंने झिड़क देना, बट इदा भी सारे ना रल मिल के रहना करना, भी मतलब कोई हों मान लो भी 100 चो 2 जने भी जोड़े इदा टारगेट करते मेरी प्रॉब्लम भी उदा सारे हैल्पफुल ही सी। मेरे जिदा दोस्त से भिंदर सीगा मुंडा, हरमनजोत, लवदीप, तो उदा मैनू फिर जदों असी 5th क्लास दे विच सीगे ते उन्होंने मैंने कहा, उन्होंने कहना भी निर्वैर तैनू इदा औखा हुंदा भी जे मैं मान लो बाथरूम जाना हाथ धो के आना थले ला के आने तो रोटी खाने फिर लिबड़ जाने, है ना, तो फिर वो कहें भी असी तेरी हैल्प कराया करांगे। तो उन्होंने एक जने ने इधर लगना एक ने इधर लगना, है ना, तो मैनू बाथरूम वगैरह लैके जाना अद्धी छुट्टी ग्राउंड च घुमाया करना, तो मैं उन्हों का भी बहुत थैंक यू करता भी मतलब उन्होंने मेरा इन्ना साथ दिता, है ना, भरावान तो बाद के हमेशा नाल खड़े अज भी खड़े है। ਅਤੇ ਬਾਕੀ ਪਿੰਚ ਕਰਦੀਆਂ ਬਹੁਤ ਗੱਲਾਂ ਹੁੰਦੀਆਂ, ਤੁਹਾਨੂੰ ਪਤਾ ਸਮਾਜ ਵੀ ਇੱਦਾਂ ਐਕਸੈਪਟ ਨਹੀਂ ਕਰਦਾ ਛੇਤੀ ਕਿਤੇ, ਹੈ ਨਾ। ਪਰ ਮੈਂ ਇਹੀ ਕਹਿੰਦਾ ਵੀ ਜੇ ਕਿਸੇ ਨੂੰ ਇੱਦਾਂ ਮੰਨ ਲਓ ਮੇਰੇ ਵਾਂਗ ਪ੍ਰੋਬਲਮ ਹੈ ਜਾਂ ਕੋਈ ਵੀ ਪ੍ਰੋਬਲਮ ਹੈ ਵੀ ਉਹਨੂੰ ਆਪਦੀ ਨੈਗੇਟਿਵਿਟੀ ਨਾ ਬਣਾਓ, ਉਹ ਸਗੋਂ ਕਰਕੇ ਦਿਖਾਈਦਾ ਹੁੰਦਾ ਵੀ ਮੈਂ ਕਰ ਸਕਦਾ ਤੁਹਾਡੇ ਨਾਲੋਂ ਵੱਧ ਕਰ ਸਕਦਾ। ਪਰਮੇਸ਼ਰ ਦੁਆਰ ਕਦੋਂ ਜਾਣਾ ਸ਼ੁਰੂ ਕਰਦੇ, ਕਦੋਂ ਭਾਈ ਸਾਹਿਬ ਦੇ ਸੰਪਰਕ 'ਚ ਆਉਂਦੇ ਹੋ ਤੁਸੀਂ? ਮੈਂ ਜੀ 2016 ਤੋਂ ਉਹਨਾਂ ਦੇ ਸੰਪਰਕ 'ਚ ਆਇਆ ਸੀਗਾ, ਅਤੇ ਆਪਣਾ ਇੰਦਰਪਾਲ ਵੀਰ ਜੀ ਨੇ ਆਪਣੇ ਜਥੇ 'ਚ ਵੀ ਪਹਿਲੀ ਕਵਿਤਾ ਮੈਂ ਉਹਨਾਂ ਨੂੰ ਭੇਜੀ ਸੀਗੀ ਲਿਖ ਕੇ, ਵੀ ਉਹਨਾਂ ਦੇ ਥਰੂ ਮੈਂ ਭਾਈ ਸਾਹਿਬ ਦੇ ਕੰਟੈਕਟ 'ਚ ਆਇਆ ਸੀਗਾ। ਅਤੇ ਉਸ ਤੋਂ ਬਾਅਦ ਤਾਂ ਲਗਾਤਾਰ ਮਤਲਬ ਜਿਹੜੀਆਂ ਵੀ ਕਵਿਤਾਵਾਂ ਉਹ ਉੱਦਾਂ ਪੜ੍ਹਦੇ ਨੇ ਜਿੱਦਾਂ ਸਭਾ ਆਉਣ ਵਾਲੇ 'ਚ ਉਹਦੇ 'ਚ ਮਤਲਬ 10-15 ਕਵਿਤਾਵਾਂ ਮੇਰੀਆਂ ਲਿਖੀਆਂ ਰਿਕਾਰਡ ਹੋਈਆਂ, ਮਤਲਬ 4-5 ਸਾਲ ਤੋਂ ਪ੍ਰੋਬਲਮ ਲਾਈਵ ਪ੍ਰੋਗਰਾਮ ਦੇ ਵਿੱਚ ਜਿਹੜੀ ਕਵਿਤਾ ਪੜ੍ਹਦੇ ਉਹ ਮੋਸਟਲੀ ਮੇਰੀ ਲਿਖੀ ਹੁੰਦੀ ਹੈ। ਪਹਿਲੀ ਕਿਹੜੀ ਕਵਿਤਾ ਲਿਖੀ ਸੀਗੀ ਸੁਣਾਓਗੇ? ਉਹ ਪਹਿਲੀ ਕਵਿਤਾ ਸੀਗੀ ਜੀ, ਹੱਥਾਂ ਵਿੱਚ ਫੜ ਨਹੀਂ ਹੋਣਾ ਮਗ ਦੇ ਅੰਗਿਆਰਾਂ ਨੇ, ਵਿਪਰਾਂ ਨਹੀਂ ਡਰਨਾ ਤੈਥੋਂ ਨਾਨਕ ਦੇ ਯਾਰਾਂ ਨੇ। ਕਹਿੰਦੇ ਜਿਹਦੇ ਜ਼ਿੰਦਗੀ 'ਚ ਬਹੁਤ ਦੁੱਖ ਦੇਖੇ ਹੋਣ ਉਹ ਬੰਦਾ ਕਵਿਤਾ ਦੇ ਕਲਮ 'ਤੇ ਜਿਹਦੇ ਦੱਬੇ ਹੋਣ, ਹੈ ਨਾ, ਜਿਹੜਾ ਕੱਢਦਾ ਨਾ ਹੋਵੇ ਦੂਜਿਆਂ ਦੇ ਅੱਗੇ ਉਹ ਫਿਰ ਕਲਮ ਦੇ ਜ਼ਰੀਏ ਕੱਢਦਾ, ਹੈ ਨਾ। ਕਦੋਂ ਇਹ ਚੀਜ਼ ਲੱਗਦੀ ਹੈ ਤੁਹਾਨੂੰ ਪਤਾ ਵੀ ਤੁਸੀਂ, ਹੈ ਨਾ, ਲਿਖਣਾ ਕਦੋਂ ਸ਼ੁਰੂ ਕਰਦੇ ਹੋ? ਲਿਖਣ ਦਾ ਸ਼ੌਂਕ ਤਾਂ ਜੀ ਮੈਨੂੰ ਸ਼ੁਰੂ ਤੋਂ ਹੀ ਹੈਗਾ ਸੀਗਾ। ਅਤੇ ਮਤਲਬ ਪਹਿਲਾ ਗਾਣਾ ਮੈਂ 5th ਕਲਾਸ 'ਚ ਲਿਖਿਆ, ਜਿਹੜਾ ਮੈਂ ਮੁੰਡੇ ਦਾ ਜ਼ਿਕਰ ਕਰਕੇ ਹਟਿਆ ਲਵਦੀਪ, ਹੁਣ ਤਾਂ ਕਨੇਡਾ ਚਲ ਗਿਆ, ਉਹ 9th ਕਲਾਸ ਤੋਂ ਸਾਡੇ ਤੋਂ ਵੱਖ ਹੋ ਗਿਆ ਸੀਗਾ। ਅਤੇ ਸਾਡਾ ਕੰਪਿਊਟਰ ਦਾ ਪੇਪਰ ਹੋ ਰਿਹਾ ਸੀਗਾ, ਉਹ ਮੈਨੂੰ ਕਹਿੰਦਾ ਵੀ ਆਪਾਂ ਗਾਣਾ ਲਿਖਦੇ ਹਾਂ, ਅਤੇ ਸਾਰੇ ਬੱਚੇ ਪੇਪਰ ਕਰ ਰਹੇ ਅਤੇ ਅਸੀਂ ਗਾਣਾ ਲਿਖ ਰਹੇ। ਜਦੋਂ ਮੈਡਮ ਨੇ ਕਿਹਾ ਵੀ ਚੈੱਕ ਕਰਾਓ ਟੈਸਟ, ਹੈ ਨਾ, ਅਤੇ ਅਸੀਂ ਚੈੱਕ ਕਰਾਇਆ ਅਤੇ ਅੱਗੋਂ ਗਾਣਾ ਲਿਖਿਆ ਹੋਇਆ, ਨਾ ਤਾਂ ਸਾਡੇ 'ਚ ਪੇੜਾ ਪਈ। ਅਤੇ ਉਹ ਮੂਮੈਂਟ ਮੈਨੂੰ ਹਮੇਸ਼ਾ ਯਾਦ ਰਹਿੰਦੀ ਵੀ ਪਹਿਲਾਂ ਮੈਂ 4th ਕਲਾਸ ਦੇ ਵਿੱਚ ਲਿਖਿਆ ਸੀ, ਹੈ ਨਾ, ਅਤੇ ਉਹ ਵੀ ਇੱਕ ਯਾਦਗਾਰ ਹੈ ਬਹੁਤ ਵਧੀਆ, ਚਪੇੜਾ ਪਈਆਂ ਵਾਲੀ। ਅੱਛਾ, ਲਿਖਦੇ ਹੋ, ਇਹਨਾਂ ਨੂੰ ਵੀ ਤੁਹਾਡਾ ਲਿਖਣਾ ਬਹੁਤ ਪਸੰਦ ਹੈ, ਇਹਨਾਂ ਲਈ ਕੁਛ ਲਿਖਿਆ? ਹਾਂਜੀ ਹਾਂਜੀ, ਮੈਂ ਤੁਹਾਨੂੰ ਲੱਭ ਕੇ ਸੁਣਾਉਣਾ।
ਇਹ ਤਾਂ ਜਦੋਂ ਸਾਡੀ ਭਾਈ ਸਾਹਿਬ ਨੇ ਮੰਗਣੀ ਕਰੀ ਉਦੋਂ ਮੈਨੂੰ ਛੇੜਨ ਲੱਗ ਪਿਆ ਨਾ, ਲਾਈਵ ਪ੍ਰੋਗਰਾਮ ਸੀਗਾ ਉਹਨਾਂ ਦਾ, ਅਤੇ ਮੈਨੂੰ ਛੇੜਨ ਲੱਗ ਪਏ, ਕਹਿੰਦੇ ਇਹਨਾਂ ਹੋਵੇ ਹੁਣ ਸਾਰਾ ਕੁਛ ਇੱਧਰ ਹੀ ਲਿਖੀ ਜਾਵੇ ਵੀ ਸਾਡਾ ਵੀ ਖਿਆਲ ਰੱਖੀ ਹੈ ਨਾ, ਅਤੇ ਇੱਦਾਂ ਕਰਕੇ ਵਿਆਹ ਵੀ ਤੁਹਾਡਾ ਉੱਥੇ ਹੀ ਹੁੰਦਾ ਨਾ। ਹਾਂਜੀ ਹਾਂਜੀ, ਮਤਲਬ ਹੁਣ ਮੈਂ ਭਾਈ ਸਾਹਿਬ ਨੂੰ ਜਿੱਦਾਂ ਗੱਲ ਕੀਤੀ ਵੀ ਮੇਰੇ ਫਾਦਰ ਸਾਹਿਬ ਜਿਹੜੇ ਰੀਅਲ ਨੇ, ਵੀ ਉਹਨਾਂ ਨੇ ਮੈਨੂੰ ਆਹ ਗੱਲ ਕਹੀ ਹੈ, ਉਹ ਕਹਿੰਦੇ ਵੀ ਤੂੰ ਟੈਨਸ਼ਨ ਕਾਹਤੋਂ ਲੈਣਾ, ਵੀ ਜੇ ਤੂੰ ਸਾਡੇ ਲਈ ਇੰਨਾ ਕਰ ਰਿਹਾਂਗਾ ਵੀ ਅਸੀਂ ਤੇਰੇ ਨਾਲ ਖੜੇ ਹਾਂ, ਅਤੇ ਵੀ ਮਤਲਬ ਉੱਥੇ ਸਾਡਾ ਸਾਰਾ ਅਰੇਂਜਮੈਂਟ ਜਿਹੜਾ ਸੀਗਾ ਭਾਈ ਸਾਹਿਬ ਨੇ ਕੀਤਾ ਸੀਗਾ, ਅਤੇ ਮੈਨੂੰ ਇਸ ਚੀਜ਼ ਦਾ ਬੜਾ ਮਾਣ ਹੈ ਵੀ ਮਤਲਬ ਉਹਨਾਂ ਦਾ ਇੰਨਾ ਪਿਆਰ ਮੇਰੇ ਹਿੱਸੇ ਆਇਆ ਹੈ ਨਾ। ਅਤੇ ਮਤਲਬ ਇੱਕ ਹੁੰਦਾ ਨਾ ਵੀ ਮਤਲਬ ਕੰਮ ਕਹਿਣਾ ਤਾਂ ਆਪਾਂ ਨੂੰ ਹੁੰਦਾ ਵੀ ਯਾਰ ਉਹਨੇ ਕਿਹਾ ਮਜਬੂਰੀ 'ਚ ਕਰਨਾ ਪੈਂਦਾ, ਬਟ ਮੈਨੂੰ ਚਾਹ ਚੜ੍ਹਦਾ ਵੀ ਜਦੋਂ ਕੁਛ ਕਹਿਣਗੇ ਵੀ ਹਾਂਜੀ ਵੀ ਤੂੰ ਆਹ ਲਿਖ ਕੇ ਭੇਜਾਂ ਇਹਨੂੰ ਇੱਦਾਂ ਕਰਨਾ, ਅਤੇ ਉਹ ਇੱਕ ਹੁੰਦਾ ਵੀ ਹੁਕਮ ਕਿਸੇ ਦਾ ਮੰਨਿਆ ਜਾਣਾ, ਇੱਕ ਮੰਨਣਾ ਇੱਕ ਮੰਨਣਾ, ਬਟ ਮੈਂ ਮਾਣਦਾ ਮਤਲਬ ਹਰੇਕ ਗੱਲ ਛੋਟੀ ਵੀ ਪੂਰੀ ਰੀਜਨਲ ਕਰੀ ਦੇਣ, ਅਤੇ ਇਹਨਾਂ ਨੇ ਮੈਂ ਲਿਖਿਆ ਸੀਗਾ, ਪਤਾ ਨਹੀਂ ਮੈਂ ਤੇਰਾ ਸ਼ੁਕਰਾਨਾ ਕਿਵੇਂ ਕਰਾਂ ਕਿਰਨਦੀਪ, ਮੇਰੀਆਂ ਸਾਰੀਆਂ ਕਮੀਆਂ ਅਤੇ ਬੋਲਾਂ ਕਬੋਲਾਂ ਦੀ ਪਰਵਾਹ ਕੀਤੇ ਬਿਨਾਂ ਮੇਰੀ ਜ਼ਿੰਦਗੀ ਬਣ ਕੇ ਮੇਰੇ ਨਾਲ ਤੁਰਨ ਲਈ ਮੈਂ ਤੇਰਾ ਹਮੇਸ਼ਾ ਕਰਜ਼ਦਾਰ ਰਹਾਂਗਾ। ਸੁਣੀਆਂ ਸੀਗੀਆਂ, ਜਦੋਂ ਸੁਣੀਆਂ ਕਿੱਦਾਂ ਰਿਐਕਸ਼ਨ ਸੀਗਾ? ਮਤਲਬ ਮੈਨੂੰ ਕੋਈ ਜਵਾਬ ਹੀ ਨਹੀਂ ਸੀ ਆ ਰਿਹਾ ਵੀ ਮੈਂ ਕੀ ਕਹਾਂ, ਬਸ ਮੈਂ ਆਪਦਾ ਸਿਰ ਝੁਕਾਇਆ, ਮੈਂ ਕਿਹਾ ਵੀ ਮੇਰੇ ਕੋਲ ਤਾਂ ਬਸ ਇੰਨਾ ਹੀ ਸ਼ੁਕਰੀਆ। ਮਤਲਬ ਮੈਂ ਜੋ ਵੀ ਇਹ ਲਿਖਦੇ ਆ ਹੁਣ ਤੱਕ ਕਵਿਤਾਵਾਂ, ਕਈ ਵਾਰ ਮੈਨੂੰ ਕਹਿ ਦਿੰਦੇ ਆ ਵੀ ਦੇਖੀ ਕਿਰਨ ਦੀ ਵਧੀਆ ਲਿਖੀ ਆ, ਮਤਲਬ ਮੇਰੇ ਕੋਲ ਕੋਈ ਵਰਡ ਹੀ ਨਹੀਂ ਹੁੰਦਾ ਵੀ ਮੈਂ ਕਹਾਂ ਵੀ ਕਿਵੇਂ ਕਹਾਂ, ਬਸ ਫਿਰ ਮੈਂ ਸਿਰ ਝੁਕਾ ਦਿੰਦੀ ਹਾਂ ਆਪਦਾ, ਮੈਂ ਕਹੂੰਗੀ ਵੀ ਬਹੁਤ ਵਧੀਆ ਬਸ। ਹਾਂਜੀ, ਇਹਨਾਂ ਨੇ ਤਾਂ ਬਹੁਤ ਵਾਰੀ ਸ਼ੁਕਰ ਅਦਾ ਕਰ ਦਿੱਤਾ ਵੀ ਤੁਸੀਂ ਉਹਨਾਂ ਦੀਆਂ ਹੈ ਨਾ ਉਹਨਾਂ ਦੇ ਗੁਣ ਦੇਖਿਆ। ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ ਵੀ ਤੁਸੀਂ ਸੁਭਾਗੀ ਹੋ ਕਿ ਇਹਨਾਂ ਦੇ ਵਿੱਚ ਬਹੁਤ ਗੁਣ ਨੇ, ਹੈ ਨਾ, ਬਹੁਤ ਨਿਮਰਤਾ ਹੈ ਇਹਨਾਂ ਦੇ ਵਿੱਚ, ਆਪਣੇ ਆਪ ਨੂੰ ਲੱਕੀ ਫੀਲ ਕਰਦੇ ਹੋ ਬਹੁਤ? ਹਾਂਜੀ, ਮੈਂ ਜਦੋਂ ਮਤਲਬ ਇਹਨਾਂ ਨੂੰ ਪਹਿਲੀ ਵਾਰ ਪਰਮੇਸ਼ੁਰ ਦੁਆਰਾ ਦੇਖਿਆ ਸੀ, ਮੇਰੇ ਮਾਇੰਡ 'ਚ ਆਇਆ ਸੀ, ਮੈਂ ਕਿਹਾ ਵੀ ਉਹ ਕੁੜੀ ਕਿੰਨੀ ਲੱਕੀ ਹੋਊਗੀ ਵੀ ਜਿਹੜੀ ਇਹਨਾਂ ਨਾਲ ਵਿਆਹ ਕਰਾਊਗੀ, ਪਰ ਮੈਨੂੰ ਨਹੀਂ ਪਤਾ ਸੀ ਉਹ ਲੱਕੀ ਕੁੜੀ ਮੈਂ ਹੀ ਹੋਊਂਗੀ। ਹਾਂਜੀ, ਅੱਛਾ ਅੱਛਾ, ਇੱਕ ਹਾਸੋਹੀਣੀ ਗੱਲ ਵੀ, ਇਹਨਾਂ ਨੇ ਤੁਹਾਨੂੰ ਪਹਿਲੀ ਵਾਰ ਵੀਰਾ ਕਿਹਾ ਸੀਗਾ? ਉਹ ਐਕਚੁਅਲੀ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾਂ ਵਾਰੀ ਸਾਡੀ ਗੱਲ ਹੋਈ ਹੈ ਨਾ ਫੇਸਬੁੱਕ 'ਤੇ, ਅਤੇ ਇਹਨਾਂ ਨੇ ਕਹਿੰਦੇ ਵੀ ਮੈਂ ਹਰ ਵਾਰੀ ਰਹਿ ਜਾਂਦੀ ਜਦੋਂ ਪ੍ਰੋਗਰਾਮ ਬਣਦਾ ਪਰਮੇਸ਼ਰ ਦੁਆਰ ਦਾ, ਅਤੇ ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਅਸੀਂ ਜਾਣਾ ਆ ਵੀ ਇੱਕ ਦੋ ਦਿਨ ਪਹਿਲਾਂ ਜਾਣਾ ਅਤੇ ਅਸੀਂ ਵੀ ਉੱਥੇ ਰੁਕਣਾ ਆ ਦੋ ਤਿੰਨ ਦਿਨ, ਅਤੇ ਇਹ ਮੈਨੂੰ ਕਹਿੰਦੇ ਹੁਣ ਆਪਾਂ ਨੂੰ ਕੀ ਪਤਾ ਸੀ ਵੀ ਗਾਂਹ ਗੱਲ ਇੱਧਰ ਨੂੰ ਚਲੀ ਜਾਣੀ ਹੈ ਨਾ, ਅਤੇ ਇਹ ਮੈਨੂੰ ਕਹਿੰਦੇ ਵੀਰੇ ਤੁਸੀਂ ਮੈਨੂੰ ਲੈ ਜਾਓਗੇ? ਮੈਂ ਕਿਹਾ ਜੀ ਕੋਈ ਨਹੀਂ, ਵੀ ਜੇ ਅਸੀਂ ਤੁਹਾਡੇ ਇੱਧਰ ਜਗਰਾਓਂ ਥਾਣੀ ਹੈ ਤਾਂ ਫਿਰ ਤੁਹਾਨੂੰ ਲੈ ਜਾਵਾਂਗੇ, ਉੱਦਾਂ ਅਸੀਂ ਇੱਧਰ ਮੋਗਾ ਬਰਨਾਲਾ ਜਾਂਦੇ ਹਾਂ, ਅਤੇ ਉਹ ਆਹ ਗੱਲ ਹੋਈ ਸੀਗੀ। ਮੈਂ ਇਹਨਾਂ ਨੂੰ ਥੋੜ੍ਹੇ ਕੁ ਦਿਨ ਪਹਿਲਾਂ ਚੈਟ ਕੱਢ ਕੇ ਦਿਖਾ ਰਿਹਾ ਸੀ, ਅਸੀਂ ਬਹੁਤ ਹੱਸੇ, ਮੈਂ ਕਿਹਾ ਦੇਖੋ ਪਹਿਲਾਂ ਮੈਸੇਜ ਵੀ ਵੀਰ ਮੈਨੂੰ ਲੈ ਜਾਓਗੇ ਨਾਲ ਤੁਸੀਂ? ਚਲੋ, ਕਿਸਮਤ ਨੇ ਕਿੱਧਰ ਨੂੰ ਲੈ ਕੇ ਜਾਣਾ ਇਹ ਕਿਸੇ ਨੂੰ ਵੀ ਨਹੀਂ ਪਤਾ, ਹੈ ਨਾ, ਤੁਹਾਡੇ ਸੰਯੋਗ ਜਿਹੜੇ ਸੀਗੇ ਉਹ ਲਿਖੇ ਹੋਏ ਸੀ ਇੱਕ ਦੂਸਰੇ ਨਾਲ। ਇਹਨਾਂ ਨੂੰ ਵੀ ਪੁੱਛ ਲਿਆ, ਤੁਸੀਂ ਲੱਕੀ ਫੀਲ ਕਰਦੇ ਹੋ ਕਿਰਨਦੀਪ ਤੁਹਾਡੇ ਹਿੱਸੇ ਆਈ ਆ? ਹਾਂਜੀ ਹਾਂਜੀ ਬਿਲਕੁਲ, ਬਹੁਤ, ਉਹ ਤਾਂ ਤੁਸੀਂ ਦੇਖਿਆ ਹੀ ਆ ਹੁਣ ਵੀ ਮਤਲਬ ਕਿ ਇਹਨਾਂ ਦਾ ਡਿਸੀਜਨ ਇਹ ਛੋਟਾ ਨਹੀਂ ਹੈਗਾ ਨਾ, ਅਤੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ, ਅਤੇ ਮੈਂ ਤਾਂ ਹਮੇਸ਼ਾ ਥੈਂਕ ਯੂ ਕਰਦਾ। ਮੈਂ ਕਈ ਵਾਰ ਇੱਦਾਂ ਹੁੰਦਾ ਵੀ ਬੰਦਾ ਨਾ ਬੜਾ ਭਾਵੁਕ ਜਿਹਾ ਹੋ ਕੇ ਨਾ, ਕਈ ਵਾਰ ਇਹਨਾਂ ਦੇ ਮੈਂ ਪੈਰ ਫੜ ਲੈਂਦਾ ਵੀ ਥੈਂਕ ਯੂ ਤੁਸੀਂ ਐਡਾ ਵੱਡਾ ਡਿਸੀਜਨ ਲਿਆ ਹੈ ਨਾ, ਅਤੇ ਇਹ ਅੱਗੋਂ ਮੇਰੇ ਫੜ ਲੈਣਗੇ। ਅਤੇ ਮਤਲਬ ਇੱਕ ਵਾਰੀ ਮੈਂ ਅਸੀਂ ਗਏ ਸੀ ਪਿੰਡ, ਅਤੇ ਇਹਨਾਂ ਦੇ ਮੰਮਾ ਨਾ ਗੁਰਦੁਆਰਾ ਸਾਹਿਬ ਜਾ ਕੇ ਆਏ ਨਾ, ਹੁਣ ਮੇਰਾ ਸੁਭਾਅ ਹੀ ਹੈ ਵੀ ਮੈਂ ਹਾਸੇ ਮਖੌਲ 'ਚ ਰਹਿੰਦਾ ਵੀ ਕਦੇ, ਤਾਂ ਚਲੋ ਜਿੰਨੇ ਹਾਸੇ ਵੰਡ ਸਕਦੇ ਉਨੇ ਬਿਹਤਰ ਹੈ ਨਾ, ਵੀ ਜਿੱਥੇ ਜਾਓ ਰੌਣਕ ਲੱਗੇ ਅਗਲੇ ਨੂੰ ਯਾਦ ਰਹੇ ਵੀ ਮਿਲੇ ਸੀ ਹੈ ਨਾ। ਅਤੇ ਮੈਂ ਉੱਠ ਕੇ ਕਮਰੇ 'ਚੋਂ ਬਾਹਰ ਨਿਕਲਿਆ ਅਤੇ ਇਹਨਾਂ ਦੇ ਮੰਮਾ ਨੇ ਆ ਕੇ ਮੇਰੇ ਪੈਰ ਹੀ ਹੱਥ ਲਾਏ, ਅਤੇ ਮੈਨੂੰ ਉਹ ਚੀਜ਼ ਬੜੀ ਫੀਲ ਹੋਈ। ਮੈਂ ਉਹਨਾਂ ਨੂੰ ਗੁੱਸੇ ਵੀ ਹੋਇਆ, ਮੈਂ ਕਿਹਾ ਵੀ ਇੱਦਾਂ ਨਹੀਂ ਸੀ ਕਰਨਾ, ਅਤੇ ਉਹ ਕਹਿੰਦੇ ਵੀ ਤੂੰ ਜੇ ਤੂੰ ਸਾਡੀ ਜ਼ਿੰਦਗੀ ਤਾਂ ਆਇਆ ਤਾਂ ਅਸੀਂ ਹੱਸਣ ਲੱਗੇ ਹਾਂ। ਮੈਨੂੰ ਉਸ ਚੀਜ਼ ਦਾ ਬੜਾ ਮਾਣ ਮਹਿਸੂਸ ਹੋਇਆ ਨਾ ਆਪਣੇ ਆਪ 'ਤੇ, ਅਤੇ ਮਤਲਬ ਕਿ ਇਸ ਮੈਂ ਇਹਦਾ ਕ੍ਰੈਡਿਟ ਤਾਂ ਭਾਈ ਸਾਹਿਬ ਨੂੰ ਦਿੰਦਾ, ਕਿਉਂਕਿ ਉਹਨਾਂ ਨੂੰ ਸੁਣ ਸੁਣ ਕੇ ਮੇਰੇ 'ਚ ਬਹੁਤ ਮਤਲਬ ਪੋਜ਼ਿਟਿਵਿਟੀ ਆਈ ਹੈ ਨਾ, ਇੱਕ ਜ਼ਿੰਦਗੀ ਜਿਉਣੀ ਆਈ ਹੈ। ਅਤੇ ਬਾਕੀ ਸਾਰੇ ਅਸੀਂ ਬਹੁਤ, ਇਹਨਾਂ ਦੇ ਸਿਸਟਰ ਨੇ ਉਹ ਵੀ ਬਹੁਤ ਜ਼ਿਆਦਾ ਕਰਦੇ ਹੈਗੇ ਹੈ ਨਾ, ਅਤੇ ਮਤਲਬ ਕਿ ਬਹੁਤ ਵਧੀਆ ਰਹਿੰਦੇ ਸਾਰੀ ਫੈਮਿਲੀ। ਅੱਛਾ, ਬੈਕ ਕੈਮਰਾ ਮੈਂ ਗੱਲ ਕਰਦੀ ਸੀਗੀ ਕਿ ਤੁਹਾਡੇ ਨਾਲ ਕਦੀ ਇਹਨਾਂ ਦੇ ਫਾਦਰ ਸਾਹਿਬ ਦੀ ਗੱਲ ਹੋਈ ਆ, ਅਤੇ ਤੁਸੀਂ ਅੱਗੇ ਕਿਹਾ ਵੀ ਜੇ ਗੱਲ ਹੋ ਜਾਂਦੀ ਤਾਂ ਉਹਨਾਂ ਨੇ ਕਦੀ, ਉਹਨਾਂ ਨੇ ਤਾਂ ਬੜੀ ਜਲਦੀ ਮੰਨ ਜਾਣਾ ਸੀਗਾ। ਪਰ ਮੈਨੂੰ ਵੀ ਇਹੀ ਲੱਗਦਾ ਕਿ ਜਿੱਦਾਂ ਦਾ ਤੁਹਾਡਾ ਸੁਭਾਅ ਆ ਨਾ, ਜੇ ਇੱਕ ਵਾਰੀ ਗੱਲ ਹੋ ਗਈ ਤਾਂ ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਣੇ। ਹਾਂਜੀ ਹਾਂਜੀ, ਨਹੀਂ ਉਹਨਾਂ ਦੀ ਗੱਲ ਮੇਰੇ ਨਾਲ ਫਿਲਹਾਲ ਹੋਈ ਨਹੀਂ, ਅਸੀਂ ਮਿਲੇ ਵੀ ਨਹੀਂ ਫੇਸ ਟੂ ਫੇਸ ਹੈਗੇ। ਅਤੇ ਇੱਕ ਵਾਰੀ ਸੀ ਮਤਲਬ ਇਹਨਾਂ ਸਿਸਟਰ ਕੋਲ ਗਿਆ ਸੀ, ਅਤੇ ਉਦੋਂ ਡੈਡੀ ਘਰ ਸੀਗੇ ਹੈ ਨਾ, ਅਤੇ ਉਹ ਕਹਿੰਦੇ ਵੀ ਮਤਲਬ ਮੰਮਾ ਨੇ ਕਿਹਾ ਵੀ ਉਹਨਾਂ ਨੇ ਆਉਣਾ ਆਪਣੇ ਕੋਲ, ਅਤੇ ਡੈਡੀ ਕਹਿੰਦੇ ਵੀ ਜੇ ਆਉਣਗੇ ਤਾਂ ਫਿਰ ਵੀ ਮੈਂ ਤਾਂ ਉਹਨਾਂ ਨੂੰ ਮਿਲਣਾ ਨਹੀਂ ਹੈਗਾ, ਮੈਂ ਘਰੋਂ ਚੱਲ ਜਾਂਗਾ ਨਾ। ਫਿਰ ਅਸੀਂ ਕੈਂਸਲ ਹੀ ਕਰਤਾ ਵੀ, ਕਿਉਂਕਿ ਬ੍ਰਦਰ ਇਹਨਾਂ ਦੇ ਜਿਹੜੇ
ਉਹ ਕਸ਼ਮੀਰ ਕਰਦੇ ਨੇ ਕੰਮ ਫਰਨੀਚਰ ਦਾ, ਵੀ ਮੰਮਾ ਫਿਰ ਇਕੱਲੇ ਘਰ ਰਹਿ ਜਾਣਾ ਸੀਗਾ, ਵੀ ਉਹਨਾਂ ਦੀ ਫਿਰ ਫਿਕਰ ਇੱਥੇ ਵੀ ਰਹਿੰਦੀ ਹੈ ਰਾਤ ਨੂੰ, ਮਤਲਬ ਢਿੱਲਾ ਮੱਠਾ ਹੋ ਜਾਵੇ ਬੰਦਾ ਸੌ ਗੱਲਬਾਤ ਨਾ, ਅਤੇ ਇਸ ਕਰਕੇ ਵੀ ਪਰ ਮੈਨੂੰ ਕੌਨਫੀਡੈਂਸ ਹੈ ਵੀ ਇੱਕ ਵਾਰੀ ਮੇਰੇ ਸਾਹਮਣੇ ਬਹਿ ਗਏ ਨਾ ਅਤੇ ਉਹਨਾਂ ਨੇ ਕਹਿਣਾ ਵੀ ਯਾਰ ਮੈਂ ਪਹਿਲਾਂ ਕਿਉਂ ਨਹੀਂ ਬੋਲਿਆ ਤੇਰੇ ਨਾਲ। ਅੱਛਾ, ਦੋਨਾਂ ਦਾ ਸੁਭਾਅ ਬਹੁਤ ਠੰਡਾ ਲੱਗਦਾ ਮੈਨੂੰ, ਹੈ ਨਾ। ਇਹ ਤਾਂ ਮੈਨੂੰ ਲੱਗਦਾ ਕੁਛ ਕਹਿੰਦੇ ਨਹੀਂ ਹੋਣਗੇ, ਹੈ ਨਾ। ਤੁਹਾਡਾ ਵੀ ਠੰਡਾ, ਲੜਾਈ ਝਗੜਾ ਹੁੰਦਾ ਕਦੀ? ਹਾਂਜੀ, ਕਦੇ ਕਦੇ ਹੋ ਜਾਂਦਾ, ਮਤਲਬ ਕਿ ਜਦੋਂ ਇਹ ਪੋਇਮਸ ਲਿਖਦੇ ਹੁੰਦੇ ਆ, ਮਤਲਬ ਮੈਨੂੰ ਨਹੀਂ ਪਤਾ ਹੁੰਦਾ ਵੀ ਪੋਇਮਸ ਲਿਖਦੇ ਆ, ਬਟ ਜਦੋਂ ਮੈਨੂੰ ਪਤਾ ਲੱਗੂਗਾ, ਮਤਲਬ ਕੋਈ ਮੈਂ ਕੰਮ ਕਹਿ ਦਿੰਦੀ ਹਾਂ ਜਾਂ ਕੋਈ ਮਤਲਬ ਉੱਦਾਂ ਗੱਲ ਹੁੰਦੀ ਆ, ਅਤੇ ਇਹ ਨਾ ਮਤਲਬ ਇਗਨੋਰ ਜੇ ਕਰ ਦਿੰਦੀ, ਮੈਂ ਕੀ ਤੁਸੀਂ ਫੋਨ 'ਚ ਬੜੇ ਫਿਰਦੇ ਹੋਗੇ, ਮੈਂ ਮਤਲਬ ਫੋਨ ਖੋ ਕੇ ਵੀ ਸਿੱਟ ਦਿੰਦੀ ਹਾਂ। ਫਿਰ ਇਹ ਮੈਨੂੰ ਕਹਿਣਗੇ ਨਹੀਂ ਇੱਦਾਂ ਨਾ ਕਰਿਆ ਕਰ, ਮੈਂ ਲਿਖਦਾ ਸੀ। ਮੈਂ ਕਿਹਾ ਵੀ ਫਿਰ ਤੁਸੀਂ ਮੈਨੂੰ ਦੱਸ ਦਿਆ ਕਰੋ ਵੀ ਮੈਂ ਲਿਖਦਾ ਹਾਂ, ਵੀ ਫਿਰ ਮੈਂ ਨਹੀਂ ਡਿਸਟਰਬ ਕਰਦੀ, ਮਤਲਬ ਇੰਨੀ ਕੁ ਬਸ ਲੜਾਈ ਹੋ ਜਾਂਦੀ ਆ, ਪਰ ਹਰ ਵਾਰੀ ਮਨਾਉਂਦੀ ਮੈਂ ਹੀ ਹੁੰਦੀ ਹਾਂ ਕਿ ਮਨਾਉਂਦਾ ਕੌਣ ਹੈ, ਤੁਸੀਂ ਕਿਉਂ ਨਹੀਂ ਮਨਾਉਂਦੇ? ਨਹੀਂ, ਇੱਦਾਂ ਵੀ ਜੇ ਗੁੱਸੇ ਹੋ ਵੀ ਜਾਵੇ ਤਾਂ ਮੈਂ ਇਹਨੂੰ ਕਹੂੰਗਾ ਫਿਰ ਗੁੱਸੇ ਹੈ, ਇਹ ਕਹਿੰਦੇ ਹਾਂ ਗੁੱਸੇ ਹੈ, ਅਤੇ ਮੈਂ ਚੁੱਪ ਕਰਕੇ ਪਾਸੇ ਹੋ ਕੇ ਬਹਿ ਜਾਂਦਾ। ਮੈਂ ਇਹਨੂੰ ਕਹਿੰਦਾ ਵੀ ਮੈਨੂੰ ਇਹ ਕਹਿੰਦੇ ਵੀ ਆਹ ਕੀ ਹੋਇਆ ਵੀ ਗੁੱਸੇ ਮੈਂ ਹੋਵਾਂ ਮਨਾਵਾਂ, ਮੈਂ ਕਿਹਾ ਵੀ ਗੁੱਸੇ ਭਾਵੇਂ ਤੂੰ ਹੋਲੇ ਭਾਵੇਂ ਹੋ ਮੈਂ ਹੋਲਾਂ, ਵੀ ਮਨਾਉਣਾ ਤਾਂ ਇੰਨਾ ਹੀ ਪੈਣਾ, ਮੈਨੂੰ ਨਹੀਂ ਵੱਲ ਹੈਗਾ ਬੁਲਾਉਣ ਦਾ। ਜਦੋਂ ਕਿਤੇ ਬਾਹਰ ਨਿਕਲਦੇ ਹੋ, ਹੈ ਨਾ, ਆਪਾਂ ਨੋਰਮਲੀ ਦੇਖਦੇ ਹਾਂ ਕਿ ਲੋਕ ਖੜ ਖੜ ਕੇ ਦੇਖਦੇ ਆ, ਲੋਕ ਦੇਖਦੇ ਬਾਹਰ, ਜਦੋਂ ਤੁਸੀਂ ਕਿਤੇ ਦੋਨੋਂ ਇਕੱਠੇ ਜਾਂਦੇ ਹੋ ਜਾਂ ਤੁਸੀਂ ਇਕੱਲੇ ਜਾਂਦੇ ਹੋ ਤਾਂ ਲੋਕ ਮੁੜ ਕੇ ਦੇਖਦੇ ਨੇ? ਹਾਂਜੀ ਹਾਂਜੀ ਬਿਲਕੁਲ, ਮਤਲਬ ਕਿ ਜਿੱਦਾਂ ਹੁਣ ਅਸੀਂ ਵੀ ਜੇ ਜਾਂ ਗੁਰਦੁਆਰਾ ਸਾਹਿਬ ਚੱਲ ਗਏ, ਹੈ ਨਾ, ਪਾਸੇ ਕਿਤੇ ਜਾਂ ਸ਼ਹਿਰ ਵਗੈਰਾ ਜਾਂਦੇ ਹਾਂ, ਤਾਂ ਬੜਾ ਇੱਦਾਂ ਹੁੰਦਾ ਕਈ ਵਾਰੀ, ਇੱਦਾਂ ਹੁੰਦਾ ਵੀ ਸੜਕ ਤੋਂ ਲੰਘ ਰਹੇ ਹਾਂ ਅਤੇ ਕਈ ਵਾਰੀ ਕਈ ਬੀਬੀਆਂ ਆਂਟੀਆਂ, ਹੈ ਨਾ, ਵੀ ਸੜਕ 'ਤੇ ਜਾਂਦੀਆਂ ਜਾਂਦੀਆਂ, ਉਹ ਇੱਦਾਂ ਮੁੜ ਕੇ ਨਾ ਪਿੱਛੇ, ਅਤੇ ਮੈਂ ਪਿੱਛੇ ਮੁੜ ਕੇ ਨਹੀਂ ਦੇਖਦਾ, ਮੈਂ ਇਹਨੂੰ ਕਹੂੰਗਾ ਪਿੱਛੇ ਮੁੜ ਕੇ ਨਹੀਂ ਦੇਖਣਾ, ਤੂੰ ਸ਼ੀਸ਼ੇ 'ਚ ਦੇਖੀ, ਹੈ ਨਾ। ਮੈਂ ਸ਼ੀਸ਼ੇ 'ਤੇ, ਉਹ ਜਦੋਂ ਮਤਲਬ ਅੱਗੇ ਹੀ ਹੁੰਦੀ ਹੈ, ਮੈਂ ਇਹਨੂੰ ਕਹਿ ਦੇ ਪਹਿਲਾਂ ਹੀ ਕਹਿ ਦਿੰਦਾ ਕਿਰਨਦੀਪ ਨੂੰ ਵੀ ਇਹ ਦੇਖੀ ਮੁੜ ਕੇ ਪੱਕਾ ਦੇਖਣੀ ਹੈ, ਤਾਂ ਜਦੋਂ ਇਹ ਪਿੱਛੇ ਮੁੜ ਕੇ ਦੇਖਿਆ ਉਦੋਂ ਮੈਨੂੰ ਬੜਾ ਮਾਣ ਵੀ ਮਹਿਸੂਸ ਹੁੰਦਾ, ਹੈ ਨਾ, ਵੀ ਮਤਲਬ ਦੇਖ ਰਹੇ ਇੱਦਾਂ, ਅਤੇ ਮਤਲਬ ਬਹੁਤ ਵਧੀਆ ਲੱਗਦਾ ਗਾ। ਹਾਂਜੀ, ਵਿਆਹ ਤੋਂ ਬਾਅਦ ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ, ਹੈ ਨਾ, ਉਹਦੇ ਵਿੱਚ ਬਹੁਤ ਲੋਕਾਂ ਨੇ ਸਪੋਰਟ ਵੀ ਕੀਤਾ, ਨੈਗੇਟਿਵ ਵੀ ਬੋਲਿਆ ਸੀਗਾ? ਜੀ, ਨੈਗੇਟਿਵ ਵੀ ਜਿੱਦਾਂ ਉਹਦੇ ਥੱਲੇ ਕਮੈਂਟ ਕਰਦੇ ਸੀ ਵੀ ਪੈਸੇ ਅੱਗੇ ਸਭ ਕੁਝ ਫਿੱਕਾ ਹੁੰਦਾ, ਵੀ ਇਸ ਕਰਕੇ ਤੇਰੀ ਕਮੀ ਨਜ਼ਰ ਨਹੀਂ ਆਈ, ਮਤਲਬ ਜ਼ਰੂਰੀ ਨਹੀਂ ਹੁੰਦਾ ਵੀ ਇਹੀ ਚੀਜ਼ਾਂ ਹੋਣ, ਹੈ ਨਾ, ਵੀ ਮਤਲਬ ਪੈਸਾ ਤਾਂ ਬਥੇਰਾ ਹੁੰਦਾ ਬਥੇਰਾ, ਮਤਲਬ ਕਿ ਜਿਹੜੇ ਚੰਗੇ ਭਲੇ ਉਹ ਵੀ ਅਗਲੇ ਨਸ਼ਾ ਕਰਦੇ ਆ, ਵੱਖੀਆਂ 'ਚ ਲੱਤਾਂ ਮਾਰਦੇ, ਉਸੇ ਪੈਸੇ ਨੂੰ ਵੀ ਕੀ ਚੱਟਣਾ, ਹੈ ਨਾ, ਮਤਲਬ ਇਹ ਹੁੰਦਾ ਵੀ ਇਹਨਾਂ ਚੀਜ਼ਾਂ ਤੋਂ ਉੱਪਰ ਵੀ ਇੱਕ ਇਨਸਾਨੀਅਤ ਹੁੰਦੀ ਹੈ, ਮਤਲਬ ਉਹੀ ਚੀਜ਼ ਸ਼ਾਇਦ ਇਹਨਾਂ ਨੇ ਦੇਖ ਕੇ ਵੀ ਮਤਲਬ ਕਿ ਇਨਸਾਨੀਅਤ ਦੀ ਮਿਸਾਲ ਹੀ ਕਹਿ ਸਕਦੇ ਆਪਾਂ, ਹੈ ਨਾ, ਵੀ ਇਹਨਾਂ ਨੇ ਐਡਾ ਵੱਡਾ ਡਿਸੀਜਨ ਲਿਆ, ਹੈ ਨਾ, ਅਤੇ ਬਾਕੀ ਆਪਾਂ ਪਰਵਾਹ ਕਰਦੇ ਹੈ ਨਹੀਂ ਕਿਸੇ ਦੀ, ਜਿਹੜਾ ਜੋ ਬੋਲਦਾ ਬੋਲੇ, ਮੈਂ ਇਹ ਦੇਖਦਾ ਵੀ ਮੈਂ ਕਿਵੇਂ ਖੁਸ਼ ਰਹਿ ਸਕਦਾ, ਮੈਂ ਇਹਨਾਂ ਨੂੰ ਵੀ ਕਹਿੰਦਾ ਵੀ ਤੁਸੀਂ ਇਹ ਨਾ ਦੇਖਿਆ ਕਰੋ ਵੀ ਇਹਨੇ ਆਹ ਕਹਿਤਾ, ਜੇ ਇੱਕ ਜਣੇ ਨੇ ਗੱਲ ਕਹਿਤੀ ਤਾਂ ਉਹਨੂੰ ਦਿਲ 'ਤੇ ਨਹੀਂ ਲਾਉਣਾ, ਉਹਨੂੰ ਕਿਹਾ ਵੀ ਜੇ ਤੈਨੂੰ ਉਹ ਚੰਗਾ ਨਹੀਂ ਲੱਗਦਾ ਤੇਰੀ ਪ੍ਰੋਬਲਮ ਹੈ, ਸਾਡੀ ਪ੍ਰੋਬਲਮ ਨਹੀਂ, ਅਸੀਂ ਇਹ ਦੇਖਣਾ ਵੀ ਅਸੀਂ ਕਿੱਦਾਂ ਖੁਸ਼ ਰਹਿਣਾ, ਹੈ ਨਾ, ਅਤੇ ਉਹ ਮੈਂ ਜਿੱਦਾਂ ਲਿਖਿਆ ਵੀ ਸੀਗਾ ਮੈਂ ਤੁਹਾਨੂੰ ਸੁਣਾਉਣਾ। ਜੇ ਤੇਰੇ ਕੀਮਤੀ ਹਾਸੇ ਸਸਤੇ ਭਾਅ 'ਤੇ ਜਾਂਦੇ ਨੇ, ਜੇ ਰਾਹੇ ਜਾਂਦੇ ਲੋਕ ਵੀ ਤੈਨੂੰ ਰਵਾ ਕੇ ਜਾਂਦੇ ਨੇ, ਜੇ ਗੋਲਣ ਲੱਗ ਪਿਆ ਕਿਸੇ ਦੀ ਮਾਰੀ ਤਾੜੀ ਨੂੰ ਸੱਜਣਾ, ਹੁਣ ਮੰਨ ਲਓ ਵੀ ਇਹਨਾਂ ਨੂੰ ਕੋਈ ਕਵੇ ਤਾੜੀ ਮਾਰੇ ਵੀ ਆਪ ਇੰਨੀ ਸੋਹਣੀ ਹੈ ਜੇ ਮੁੰਡੇ ਨਾਲ ਵਿਆਹ ਕਰਾਇਆ, ਨਾ, ਜੇ ਗੋਲਣ ਲੱਗ ਪਿਆ ਕਿਸੇ ਦੀ ਮਾਰੀ ਤਾੜੀ ਨੂੰ ਸੱਜਣਾ, ਮਰ ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ, ਆਹ ਮੇਰੇ ਨਾਲ ਖੁਸ਼ ਅਤੇ ਉਹਦੇ ਤਿਉੜੀ ਕਾਹਤੋਂ ਹੈ, ਖੁਦ ਤੋਂ ਵੱਧ ਕੋਈ ਦੂਜਾ ਦੱਸ ਜ਼ਰੂਰੀ ਕਾਹਤੋਂ ਹੈ, ਜੇ ਬੋਝ ਬਣਾ ਲਿਆ ਕਿਸੇ ਦੀ ਚੰਗੀ ਮਾੜੀ ਨੂੰ ਸੱਜਣਾ, ਮਰ ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ, ਜਦ ਨੱਚਣ ਨੂੰ ਜੀ ਕਰਦਾ ਹੋਵੇ ਨੱਚ ਲਿਆ ਕਰ ਤੂੰ, ਹੱਸਣ ਦਾ ਮਨ ਹੋਵੇ ਖਿੜ ਖਿੜ ਹੱਸ ਲਿਆ ਕਰ ਤੂੰ, ਮੁਸਕਾਨਾਂ ਨੂੰ ਵੀ ਦੇ ਮੌਕਾ ਇੱਕ ਵਾਰੀ ਤੂੰ ਸੱਜਣਾ, ਮਰ ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ, ਹਰ ਇੱਕ ਸਾਹ ਕੀਮਤੀ ਜਿਉਂ ਲੈ ਨਾਲ ਸਲੀਕੇ ਦੇ, ਨਿਰਵੈਰ ਵੇ ਲਮਹੇ ਮਾਣ ਕਰਨ ਤੇਰੇ ਨਾਲ ਬੀਤੇ ਤੇ। ਹੁਣ ਮੇਰੀ ਕੋਸ਼ਿਸ਼ ਹੈ ਵੀ ਤੁਸੀਂ ਜਾ ਕੇ ਮੈਨੂੰ ਯਾਦ ਕਰੋ ਵੀ ਮਿਲ ਕੇ ਆਏ ਨਿਰਵੈਰ ਨੂੰ। ਬਹੁਤ ਸੋਹਣਾ ਲਿਖਿਆ। ਅਤੇ ਹਰ ਇੱਕ ਸਾਹ ਕੀਮਤੀ ਜਿਉਂ ਲੈ ਨਾਲ ਸਲੀਕੇ ਦੇ, ਨਿਰਵੈਰ ਵੇ ਲਮਹੇ ਮਾਣ ਕਰਨ ਤੇਰੇ ਨਾਲ ਬੀਤੇ ਤੇ, ਤੇਰਾ ਕੰਮ ਵੀ ਚਾੜੇ ਲੋਰ ਜੋ ਲਿਖਤ ਲਿਖਾਰੀ ਨੂੰ ਸੱਜਣਾ, ਮਰ ਜਾਏਗਾ ਖੁਸ਼ ਕਰਦਾ ਦੁਨੀਆ ਸਾਰੀ ਨੂੰ ਸੱਜਣਾ। ਤੁਹਾਡੀਆਂ ਗੱਲਾਂ ਬਹੁਤ ਪੋਜ਼ਿਟਿਵ ਨੇ, ਜਿੰਨੀਆਂ ਕਵਿਤਾਵਾਂ ਦੂਜੇ ਬੰਦੇ ਦੇ ਵਿੱਚ ਜੋਸ਼ ਭਰਦੀਆਂ ਨੇ, ਉਨਾ ਤੁਹਾਨੂੰ ਮਿਲ ਕੇ ਵੀ ਵਧੀਆ ਲੱਗਦਾ। ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਜੀ, ਥੈਂਕ ਯੂ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਮੈਮ, ਥੈਂਕ ਯੂ ਤੁਸੀਂ ਆਏ। ਸੋ ਜੀ, ਜਿੰਨੀ ਸੋਹਣੀ ਜੋੜੀ ਆ, ਓਨੇ ਹੀ ਸੋਹਣੇ ਗੁਣ ਆ ਇਹਨਾਂ ਦੇ ਵਿੱਚ, ਓਨੀਆਂ ਹੀ ਸੋਹਣੀਆਂ ਗੱਲਾਂ ਕਰਦੇ ਆ। ਉਮੀਦ ਕਰਦੀ ਹਾਂ ਕਿ ਇੰਟਰਵਿਊ ਨੂੰ ਤੁਸੀਂ ਵੀ ਪੂਰਾ ਇੰਜੋਏ ਕੀਤਾ ਹੋਊਗਾ। ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।